ਬਹੁਤ ਬੀਬੇ ਲੋਕ ਸੀ ਸਾਡੇ ਪਿੰਡ ਦਾ ਚਿੱਕਾ ਸਾ ਜੀ ਬਾਅਦ ਚ। ਅੱਛਾ ਜੀ। ਉਹ ਇਹ ਜਿਹੜੇ ਚਿੱਕੇ ਵਾਲੇ ਬੰਦੇ ਸੀ ਬਹੁਤ ਸਿਆਣੇ, ਸਾਡੇ ਪਿੰਡ ਦਾ ਕੋਈ ਬੰਦਾ ਇੱਦਾਂ ਨਹੀਂ ਵੀ ਲੜਾਈ ਹੋ ਕੇ ਮਰ ਗਿਆ ਜਾਂ ਫੜ ਛੱਡਿਆ ਜਾਂ ਕਿਸੇ ਦੀ ਕੋਈ ਕੁੜੀ ਕੱਢ ਲਿਆ ਗਿਆ ਫਲਾ ਜੀ। ਉੱਥੇ ਬਹੁਤ ਪੜ੍ਹੇ ਹੋਏ ਲੋਕ ਸੀ ਸਾਡੇ ਪਿੰਡ, ਸਿਆਣੇ ਲੋਕ ਸੀ। ਹਾਂਜੀ ਹਾਂਜੀ। ਬੰਤਾ ਸੂ ਉਹਦਾ ਚੇਤਾ ਆਇਆ, ਬੜਾ ਸਾਰਾ ਮੰਜਾ ਹੁੰਦਾ ਸਾਈ ਦੀ ਸੂਈ ਦੇ, ਦਸ ਦਾ ਵੀਹ ਵੀਹ ਮੰਜੇ ਇਕੱਠੇ ਬਹਿੰਦੇ ਹੁੰਦੇ ਬੰਦੇ। ਉੱਧਰ ਬੱਸ ਵਾਲੀ ਉਹ ਲੈਲਪੁਰ ਕੰਮ ਕਰਦੇ ਹੁੰਦੇ ਸੀ, ਉਹਨੂੰ ਲੈ ਜਾਣਾ ਪੈ ਜਾਣਾ ਚਕਾਲਾ ਨੂੰ, ਇੱਦਾਂ ਕੋਈ ਗੱਲ ਨਹੀਂ। ਮਿੱਟੀ ਦਾ ਪੁਤਲਾ ਮਿੱਟੀ ਨੂੰ ਰੋਂਦਾ, ਘੁੰਮ ਗਏ ਕਰਾਂ ਦੇ ਬਾਰ ਨਹੀਂ, ਆਟੇ ਦੀਆਂ ਕੋਈ ਚਿੜੀਆਂ ਨੂੰ ਆਖੋ ਉੱਡ ਕੇ। ਕਮੀ ਕਮੀਆਂ ਤਾਂ ਵਿਚਾਰੇ ਰੋਂਦੇ ਸਹਿਣ ਤੋਰ ਕੇ, ਤਾਂ ਸਾਡੇ ਪਿੰਡ ਜਿੰਨੇ ਵੀ ਸੀ ਕਮੀ ਤਾਂ ਸਾਡੇ ਪਿਆਰ ਇੰਨਾ ਸਾ ਇੱਕ ਦੂਜੇ ਸਾਹਿਬ ਜੀ ਦੇ, ਜੇ ਉਹਨੇ ਆਉਣਾ ਸਾਡੇ ਲੱਕੜੀ ਪਾਉਣ ਖਾਧੀ ਕੁਝ ਕਿਤੇ ਬੀਲਣੇ ਨਹੀਂ, ਜੇ ਕਿਤੇ ਉੱਥੇ ਰੋਟੀਆਂ ਖਾਣੀਆਂ, ਉੱਥੇ ਗਲਾਸ ਪੀਣੀ, ਉੱਥੇ ਉਹਨਾਂ ਨੇ ਆਪਣੇ ਵੀ ਬੜਾ ਮਹਿਸੂਸ ਕੀਤਾ। ਬਹੁਤ ਸਾਰੇ ਦੁਖੀ ਹੋਏ ਸਾਡੇ ਪਿਛੜਨੇ ਤਾਂ, ਇੱਥੇ ਮਗਰੋਂ ਵੀ ਆਇਆ ਇੱਥੇ ਉਹ ਜਿਹੜਾ ਰਵਿੰਦਰ ਸਿੰਘ ਮੁੰਡਾ ਖੁਸ਼ੀ ਆ। ਹਾਂਜੀ। ਉਹ ਸਾਨੂੰ ਇੱਥੇ ਮਿਲਣ ਵੀ ਆਇਆ, ਦਿਲਵਾਸ ਮੀਡੀਆ ਮਿਲਣ ਵੀ ਤੁਹਾਨੂੰ ਆਇਆ। ਹਾਂਜੀ। ਤਲੀਆਂ ਦੇ ਉੱਤੇ ਪਿੰਡਾਂ ਦੇ ਨਕਸ਼ੇ ਤਾਂ ਉਕਰੇ ਪਏ ਨੇ, ਉਹ ਪਿੱਪਲਾਂ ਦੀ ਛਾਵੇਂ ਉਹ ਤੀਆਂ ਦੇ ਮੇਲੇ ਟੁੱਟ ਗਈਆਂ। ਇੱਦਾਂ ਹੋਈ ਉਹ ਨਹੀਂ ਬੰਦਿਆਂ ਨੇ ਪਤਾ ਕੀ ਕੀਤਾ, ਉੱਧਰ ਫਿਰ ਉਹ ਬੰਦੇ ਮਾਰ ਮਾਰ ਕੇ ਨਹਿਰ ਸੁੱਟਣੀ ਸ਼ੁਰੂ ਕਰ ਦਿੱਤੀ। ਆਪਣੇ ਜਿਹੜੇ ਜੜਾਂ ਵਾਲੇ ਕੈਂਪ 'ਚ ਬੰਦੇ ਆਏ ਸੀਗੇ ਉਹ ਵਿਚਾਰੇ ਉਹ ਬਿਲੇਗਾ, ਸਾਡਾ ਤਾਂ ਨੁਕਸਾਨ ਨਹੀਂ ਲੀਨ ਵੀ ਹੋਇਆ। ਜੇ ਉਹਨਾਂ ਨੂੰ ਕਿਨ ਮਾਰਿਆ ਜੀ? ਬਾਪਾ ਇੱਥੇ ਇਹਨਾਂ ਦੀ ਤਾਂ ਪਤਾ ਲੱਗਾ ਸੀ ਵੀ ਇੱਥੇ ਪਿੰਡ ਫਿਰ ਇੱਥੇ ਕੋਈ ਗੱਡੀ ਗੁੱਡੀ ਫੜ ਗੁੱਡੀ ਸੀ ਜੀ, ਉੱਧਰ ਤਾਂ ਫਿਰ ਪਾ ਗਿਆ ਕੰਮ ਜ਼ਿਆਦਾ। ਮਿੱਟੀ ਨੂੰ ਰੋਂਦਾ ਗੁੰਮ ਗਏ ਕਰਾਂ, ਜਿਵੇਂ ਹੁਣ ਸਾਡੇ ਬੰਦੇ ਆਏ ਨਾ ਉੱਥੋਂ, ਹਾਂਜੀ, ਅਤੇ ਉਹ ਆਪ ਕੈਂਪ ਛੱਡ ਕੇ ਗਏ ਆ, ਉਹਨਾਂ ਨੂੰ ਸਾਡੇ ਬੰਦੇ ਕੋਈ ਕੁਛ ਨਹੀਂ ਕਿਸੇ ਨੇ ਕਿਹਾ ਵਿਚਾਰੇ, ਉਸ ਪਿੰਡ ਦੇ ਬੰਦੇ ਨੇ। ਅੱਛਾ ਜੀ। ਬਹੁਤ ਮੁਹੱਬਤ ਸੀ, ਪਿਆਰ ਸੀ। ਉੱਡ ਕੇ ਹੀ ਆ ਜੋ ਇੱਕ ਵਾਰ, ਇੱਕ ਨਵੀਂ ਕਹਾਣੀ, ਨਵਾਂ ਪਿੰਡ, ਨਵਾਂ ਸ਼ਹਿਰ, ਨਵੇਂ ਬਜ਼ੁਰਗ, ਉਹਨਾਂ ਦੀਆਂ 1947 ਦੀਆਂ ਯਾਦਾਂ ਲੈ ਕੇ ਤੁਹਾਡੇ ਆ ਰਹੇ ਹਾਂ ਅਸੀਂ। ਅੰਕਲ ਜੀ ਨਾਲ ਗੱਲ ਕਰਾਂਗੇ ਕਿੱਥੇ ਨਾ ਪੈਦਾਇਸ਼ ਹੋਈ, ਕੀ ਹਾਲਾਤ ਸੀ, ਕਿਹੋ ਜਿਹਾ ਪਿਆਰ ਸੀ। ਪੰਜਾਬੀ ਲੈ ਟੀਮ ਦੀ ਕੋਸ਼ਿਸ਼ ਹੈ ਕਿ ਪੁਰਾਣੇ ਬਜ਼ੁਰਗਾਂ ਦੀਆਂ ਪੁਰਾਣੀਆਂ ਦਰਦਾਂ, ਉਹਨਾਂ ਦਾ ਜੋ ਬਚਪਨ ਸੀ, ਉਹਨਾਂ ਦਿਲ ਦੀਆਂ ਗੱਲਾਂ ਸੁਣੀਏ। ਉਹਨਾਂ ਨੇ ਮਨ ਨੂੰ ਬੜੀ ਸ਼ਾਂਤੀ ਆਉਂਦੀ ਆ, ਸਾਨੂੰ ਵੀ ਖੁਸ਼ੀ ਆਉਂਦੀ ਆ, ਅਸੀਂ ਆਪਣੇ ਬਜ਼ੁਰਗਾਂ ਦੀਆਂ ਗੱਲਾਂ ਸੁਣਦੇ ਹਾਂ, ਉਹਦੇ ਨਾਲ ਪਿਆਰ ਵੱਧਦਾ। ਪੰਜਾਬੀ ਲੈਟੀਨ ਦਾ ਕੋਈ ਮਕਸਦ ਨਹੀਂ ਵੀ ਪਾਕਿਸਤਾਨ ਦਾ, ਇੰਡੀਆ ਦਾ, ਜਾਂ ਪੰਜਾਬੀਆਂ ਦਾ, ਸਿੱਖਾਂ ਦਾ, ਜਾਂ ਮੁਸਲਮਾਨ ਵੀਰਾਂ ਦਾ ਆਪਸ ਵਿੱਚ ਕੋਈ ਆਪਣੇ ਕ੍ਰੋਧ ਵਧੇ। ਅਸੀਂ ਤਾਂ ਪਿਆਰ ਦੀਆਂ ਗੱਲਾਂ ਕਰਦੇ ਹਾਂ, ਪਿਆਰ ਨੂੰ ਪ੍ਰਮੋਟ ਕਰਦੇ ਹਾਂ, ਹੇਟ ਨੂੰ ਅਸੀਂ ਨਫ਼ਰਤ ਕਰਦੇ ਹਾਂ। ਆਓ ਅੱਜ ਸਾਡੇ ਅੰਕਲ ਜੀ ਬੈਠੇ ਆ, ਇਹਨਾਂ ਨੂੰ ਪੁੱਛਦੇ ਹਾਂ ਇਹਨਾਂ ਦਾ ਕਿੱਥੇ ਜਨਮ ਹੋਇਆ ਅਤੇ ਕੀ ਹਾਲਾਤ ਸੀ ਪਹਿਲਾਂ, ਅਤੇ ਅੱਜ ਇਹਨਾਂ ਦੇ ਯੂਨੀਵਰਸਿਟੀ ਕੈਲੀਫੋਰਨੀਆ ਵਿੱਚ ਬੈਠੇ ਨੇ, 32 ਸਾਲ ਹੋ ਗਏ ਇਹਨਾਂ ਨੂੰ ਅਮਰੀਕਾ ਆਇਆਂ ਨੂੰ, ਪਰ ਜਿਹੜੀਆਂ ਪੁਰਾਣੀਆਂ ਯਾਦਾਂ ਨਹੀਂ ਭੁੱਲਦੀਆਂ। ਅੰਕਲ ਜੀ ਆਪਣਾ ਨਾਂ ਕੀ ਹੈ ਜੀ, ਦੱਸਿਓ ਜੀ। ਮੇਰਾ ਨਾਮ ਤਾਰਾ ਸਿੰਘ ਹੈਗਾ, ਸ਼ੇਰ ਗਿੱਲਵਾ। ਤਾਰਾ ਸਿੰਘ ਸ਼ੇਰ ਗਿੱਲ, ਹਾਂਜੀ। ਅਤੇ ਆਪਣੇ ਬਾਪ ਦਾ ਕੀ ਨਾਂ ਸੀ ਜੀ? ਕੇਰ ਸਿੰਘ ਸ਼ੇਰ ਗਿੱਲ। ਕੇਰ ਸਿੰਘ ਸ਼ੇਰ ਗਿੱਲ। ਮਾਤਾ ਜੀ ਦਾ ਜੀ? ਸਵਰਨ ਕੌਰ ਸ਼ੇਰ ਗਿੱਲ। ਸਵਰਨ ਕੌਰ ਸ਼ੇਰ ਗਿੱਲ। ਹੁਣ ਇਹ ਦੱਸੋ ਸਰੋਤਿਆਂ ਨੂੰ ਜੀ, ਆਪਣੇ ਕਿਹੜੇ ਪਿੰਡ, ਕਿਸ ਜਗ੍ਹਾ, ਕਦੋਂ ਆਪਣਾ ਜਨਮ ਹੋਇਆ? 1932 ਦਾ ਜਨਮ, ਪਹਿਲਾਂ 567 ਪਿੰਡ ਹੈਗਾ। 1932 567, ਹਾਂਜੀ, ਉੱਥੇ ਮੇਰਾ ਜਨਮ ਹੋਇਆ। ਰਹਿਮਤਾਂ ਮਾਈ ਸੀ ਜਿਹਦਾ ਹੱਥੋਂ ਮੇਰਾ ਜਨਮ ਹੋਇਆ। ਤੁਹਾਨੂੰ 11 ਉਹਦਾ ਆਦਮੀ ਦਾ ਨਾਮ ਸੀ ਆਪਣੇ, ਤੁਹਾਨੂੰ ਇਹ ਵੀ ਯਾਦ ਹੈ ਵੀ ਦਾਈ ਕੌਣ ਸੀ? ਹਾਂਜੀ, ਰਹਿਮਤਾਂ। ਰਹਿਮਤਾਂ
ਉਹਨਾਂ ਦੇ ਪਤਾ ਕੋਈ ਆਪਣੇ ਵੀ ਬਜ਼ੁਰਗਾਂ ਦਾ ਨਾਂ ਹੋਵੇ ਜਾਂ ਉਹਨਾਂ ਦੇ ਮਿਸਤਰੀ ਯਾਦ ਦੇ ਸੀ ਜੋ ਘਰਾਂ ਸਲਾਇਆ ਸੀ ਮੈਂ ਪੇ ਦਾ ਤਾਂ ਨਹੀਂ ਪਤਾ ਉਹਦਾ ਆਦਮੀ ਦਾ ਪਤਾ ਆਦਮੀ ਪਤਾ ਸੀ ਮਿਸਤਰੀ ਯਾਦ ਦੇ ਸੀ ਮੁਸਲਮਾਨ ਵੀਰ ਸਿੰਘ ਯਾਦ ਮੁਸਲਮਾਨ ਮੁਸਲਮਾਨ ਵੀਰ ਸਿੰਘ ਅੱਛਾ ਜੀ ਅੰਕਲ ਜੀ ਆਪਣੇ ਤੁਹਾਡੇ ਪਿੰਡ ਦੇ ਹੋਰ ਜਦੋਂ ਪਾਕਿਸਤਾਨ ਬਣਿਆ ਤੁਹਾਡੀ ਉਮਰ ਉਦੋਂ 32 ਤੋਂ ਲੈ ਮਤਲਬ ਵੀ 10-12 ਸਾਲ ਦੀ ਸੀ 10 ਸਾਲ ਦੀ ਸੀ ਨਨਕਾਣਾ ਸਾਹਿਬ ਦੇ ਦੁਆਲੇ ਮੈਂ ਰਿਹਾ ਹਾਂਜੀ ਅਤੇ ਨਨਕਾਣਾ ਸਾਹਿਬ ਤੋਂ ਤੁਹਾਡੇ ਕਿੰਨੀ ਦੂਰ ਪਿੰਡ ਸੀਗਾ ਤੁਹਾਡਾ ਜੀ 2 ਮੀਲ 'ਤੇ ਪੈਂਦਾ ਸਰ ਜੀ 1.5-2 ਮੀਲ 'ਤੇ ਤੁਹਾਨੂੰ ਪੂਰਾ ਯਾਦ ਹੋਣਾ ਐਨ ਯਾਦ ਕਿ ਨਹਿਰ ਗੱਬੇ ਜਾਂਦੀ ਸੀ ਹਾਂਜੀ ਉਹਦੇ ਦੂਜੇ ਪਾਸੇ ਨਨਕਾਣਾ ਸਾਹਿਬ ਇੱਕ ਪਾਸੇ ਸਾਡਾ ਪਿੰਡ ਸਿਰਖੋਤ ਜਿਹੜਾ 567 ਸੀ ਅਜੇ ਪਿੰਡ ਦਾ ਨਾਂ ਕੀ ਸਿਰਖੋਤ 567 ਨੰਬਰ ਸੀ ਉਹਦੇ ਪਿੰਡ 567 ਨੰਬਰ ਹਾਂਜੀ ਅੱਛਾ ਜੀ ਪਿੰਡ ਦਾ ਨੰਬਰ ਲੰਬੜਦਾਰ ਦਾ ਨਾਂ ਯਾਦ ਹੈ ਜੀ ਹਾਂਜੀ ਬਖਸ਼ੀਰ ਸਿੰਘ ਸਰ ਜੀ ਬਖਸ਼ੀਰ ਸਿੰਘ ਸਰਦਾਰ ਸੀ ਜੀ ਹਾਂ ਸਰਦਾਰ ਅੱਛਾ ਜੀ ਆਪਣੇ ਪਿੰਡ ਕਿੰਨੇ ਕੁ ਮੁਸਲਮਾਨ ਵੀਰ ਰਹਿੰਦੇ ਸੀ ਉਸ ਟਾਈਮ ਸਾਰੇ ਮੁਸਲਮਾਨਾਂ ਦੇ ਪਿੰਡ ਸੀ 5 ਉੱਥੇ ਹਾਂਜੀ ਉਹਨਾਂ ਤੋਂ ਮੁੱਲ ਲਈ ਸੀਗੇ ਬਜ਼ੁਰਗਾਂ ਨੇ ਜਿੰਨੇ ਪਿੰਡ ਸੀ ਸਾਰੇ ਮੁਸਲਮਾਨ ਵੀਰਾਂ ਦੇ ਸੀਗੇ ਤੁਸੀਂ ਉਹਨਾਂ ਤੋਂ ਲਈ ਸੀ ਉਹਨੇ ਬਜ਼ੁਰਗਾਂ ਨੂੰ ਅੱਛਾ ਜੀ ਕਿੰਨੇ ਮੁਰੱਬੇ ਸੀ ਆਪਣੇ ਉੱਥੇ ਜੀ ਉੱਥੇ 15-16 ਮੁਰੱਬੇ ਸੀ ਬੰਦਿਆਂ ਦੇ ਪੰਜਾਬੀਆਂ ਦੇ ਆਪਣੇ 18 ਕੋਲ ਅੱਛਾ ਜੀ ਆਪਣੇ ਡੱਬਿਆਂ ਦਾ ਸਰ ਡਾਕਟਰ ਮਹਿੰਦਰ ਸੂਹ ਦੇ ਸੀ ਹਾਂਜੀ ਆਪਣੇ ਡੱਬਿਆਂ ਦੇ ਬੰਦੇ ਹੋਰ ਵੀ ਸੀ ਲੰਬੜਦਾਰ ਵੀ ਸੀ ਉਸ ਪਿੰਡ ਦੇ ਹਾਂਜੀ ਬਾਕੀ ਸਾਡੇ ਸ਼ੇਰ ਗਿੱਲਾਂ ਦੇ ਰਾਜ ਸਾਹਿਬ ਨੇ ਮਜ਼ਾਰੇ ਦੇ ਸੀ ਹਾਂਜੀ ਹਾਂਜੀ ਗੁੰਡੀਆਂ ਦੇ ਸੀ ਬੰਗਿਆਂ ਕੋਲੇ ਹਾਂਜੀ ਇਹਨਾਂ ਪਾ ਕਿੰਨਾ ਬੰਦਿਆਂ ਦੋ ਚਤਰ ਸਿੰਘ ਹੁੰਦਾ ਉਸ ਗੱਲ ਉੱਧਰ ਦਾ ਦਿੱਲੀ ਦੇ ਗੜਗਾਵਾਂ ਦਾ ਫੌਜੀ ਮੇਰੇ ਪਾਸ ਅਗਲੀ ਤਾਂ ਤੁਸੀਂ ਆਪਣੇ ਪਿੰਡ ਵਿੱਚ ਤੁਹਾਨੂੰ 10 ਸਾਲ ਦੀ ਉਮਰ ਸੀ ਤੁਸੀਂ ਕਿੰਨੇ ਸਾਲ ਉੱਥੇ ਨਨਕਾਣਾ ਸਾਹਿਬ ਲੱਗ ਗੁਜ਼ਾਰੇ 10 ਸਾਲ ਗੁਜ਼ਾਰੇ ਨਾ ਕਹਿੰਦੇ ਜ਼ਮੀਨ ਵੇਚ ਕੇ ਚਲ ਗਿਆ ਸੀ ਕਿ ਉਹ ਬਜ਼ੁਰਗ ਉਹ ਜਿਹੜੇ ਸੀ ਨਾ ਉਹਨਾਂ ਚੋ ਚਾਰ ਸਾਰੇ ਪਿੰਡ 'ਚ ਬਹੁਤ ਸੀ ਉੱਥੇ ਨਰਮਾ ਚੁੱਕਦੇ ਸੀ ਰਾਤ ਨੂੰ ਘੋੜੀਆਂ ਵੀ ਛੱਡ ਦਿੰਦੇ ਫਸਲਾਂ 'ਚ ਅਤੇ ਸਾਡੇ ਬਜ਼ੁਰਗ ਕਹਿੰਦੇ ਕਿਸੇ ਨੇ ਫਸਲਾਂ ਕਰੂੰਗਾ ਇੱਕ ਵਾਰ ਫਿਰ ਦੱਸਿਓ ਵੀ ਲੋਕ ਰਾਤ ਨੂੰ ਨਰਮਾ ਚੋਰੀ ਕਰਦੇ ਸੀ ਅੱਜ ਚਾਨਣਾ ਸਾਹਿਬ ਗਿੱਠੇ ਤੋੜ ਕੇ ਵਿੱਚ ਪਾ ਲੈਂਦੇ ਝੋਲੀਆਂ ਦੇ ਦਿਨ ਨੂੰ ਖਜੂਰਾਂ ਖਾਂਦੇ ਹੁੰਦੇ ਸੀ ਅੱਛਾ ਆਪਣੇ ਵੀ ਜਿਹੜਾ ਚੋਰਾਂ ਨੇ ਆਣ ਕੇ ਚਾਂਦੀ ਚਾਨਣੀ 'ਚ ਚੁੱਕ ਲੈਣਾ ਨਰਮਾ ਚੁੱਕ ਕੇ ਝੋਲੀਆਂ ਪਾ ਲੈਣਾ ਹਾਂਜੀ ਫਿਰ ਉੱਥੇ ਸਾਨੂੰ ਬਿਸਤਰ ਬੁਸਤਰੇ ਵਿਛਾਉਣੇ ਪੈਂਦੇ ਸੀ ਬੰਦਾ ਬਣਾ ਕੇ ਉੱਥੇ ਉੱਥੇ ਕੁੱਤਾ ਬੰਨਣਾ ਬੜਾ ਪਾਰਾ ਉੱਥੇ ਜਦੋਂ ਡਰਦੇ ਸੀ ਫਿਰ ਆਦਮੀ ਕੋਈ ਚੋਰ ਫਿਰ ਕੁੱਤਾ ਭੌਂਕੇ ਤਾਂ ਫਿਰ ਦੌੜ ਜਾਂਦੇ ਸੀ ਅੱਛਾ ਅੱਛਾ ਜੀ ਮਤਲਬ ਇਸ ਵਜ੍ਹਾ ਦੇ ਨਾਲ ਜ਼ਮੀਨ ਵੇਚੀ ਉੱਥੋਂ ਵੇਚਦੇ ਸੀ ਬਜ਼ੁਰਗਾਂ ਨੂੰ ਫਿਰ ਕਹਿੰਦੇ ਖੁਦ ਦੂਜੇ ਪਾਸੇ ਚਲ ਗਏ ਜਿੱਥੇ ਪਹਿਲਾਂ ਸੀਗੇ ਅੱਛਾ ਮੈਂ ਨਨਕਾਣੇ ਸਾਹਿਬ ਨਹਾਉਂਦਾ ਰਿਹਾ ਮਾਂ ਮੈਨੂੰ ਲਿਜਾ ਕੇ ਮੱਸਿਆ ਨਹਾਉਂਦੀ ਰਹੀ ਹਾਂਜੀ ਹਾਂਜੀ ਤਿੰਨ ਬੁੜੀਆਂ ਸੀਗੀਆਂ ਇੱਕ ਚਰਨ ਕੌਰ ਸੀ ਇੰਦੀ ਸੀ ਹਾਂਜੀ ਉਹ ਸੀਗੇ ਪੂਨੀਆਂ ਦੇ ਬੰਗੇ ਕੋਪੂਨੀਆਂ ਦੇ ਹਾਂਜੀ ਹਾਂਜੀ ਉਹ ਸਾਡੇ ਨਾਲ ਸਹਿਮਤੀ ਸੀ ਉਹ ਗੰਗੋ ਇੱਕ ਸੀਗੀ ਮਾਈ ਉਹ ਸਾਡੇ ਨਾਲ ਕੰਮ ਕਰਾਉਂਦੀ ਸੀ ਹਾਂਜੀ ਹਾਂਜੀ ਇੱਕ ਮਾਂ ਸਾਡੀ ਇੱਕ ਉਹ ਚਰਨ ਕੌਰ ਇੱਕ ਇੰਦੀ ਇਹ ਚਾਰੇ ਜਾਣੀਆਂ ਮੈਨੂੰ ਨਨਕਾਣਾ ਸਾਹਿਬ ਜਾ ਕੇ ਮੱਥਾ ਮੁੱਥਾ ਟਿਕਾਉਣਾ ਨਿੱਕੇ ਹੁੰਦੇ ਨੂੰ ਹਾਂਜੀ ਫਿਰ ਮੈਂ ਤਗੜਾ ਹੋ ਗਿਆ ਮੈਨੂੰ ਸਾਰਾ ਪਤਾ ਨਨਕਾਣਾ ਸਾਹਿਬ ਦੀ ਗਲੀ ਗਲੀ ਦਾ ਅੱਛਾ ਜੀ ਬਚਪਨ ਨਨਕਾਣਾ ਸਾਹਿਬ ਤੁਸੀਂ ਸਾਰਾ ਦੇਖਿਆ ਹਾਂ ਸਾਰਾ ਛੱਡਿਆ ਜੀ ਉੱਥੇ ਮੈਂ ਪੜ੍ਹਿਆ ਚੰਗਾ 10ਵੀਂ ਤੁਸੀਂ ਆਪਣੇ ਪੜ੍ਹੇ ਵੀ ਉੱਥੇ ਨਨਕਾਣਾ ਸਾਹਿਬ ਨਹੀਂ ਥੋੜ੍ਹੇ ਪੜ੍ਹੇ ਜੀ ਬਹੁਤੀ ਨਹੀਂ ਸੀ ਪੜ੍ਹੇ ਕਿਹੜੇ ਸਕੂਲੇ ਗਏ ਜੀ ਉੱਥੇ ਨਾਲੇ ਸਰ ਸਕੂਲ 567 ਦੇ ਵਿੱਚ ਜੀ ਅੱਛਾ ਆਪਣਾ ਉੱਥੇ ਸਕੂਲ ਸਿਖਾਏ ਹਾਂਜੀ ਅੱਛਾ ਥੋੜ੍ਹਾ ਪੜ੍ਹਿਆ ਆਪਣੇ ਸਕੂਲ ਦੇ ਨਾਂ ਆਪਣੇ ਤੁਸੀਂ ਦੱਸਿਆ ਵੀ ਆਪਣੇ ਸਾਰੇ ਮੁਸਲਮਾਨ ਵੀਰਾਂ ਦੇ ਪਿੰਡ ਸੀਗੇ ਸਾਰੇ ਬੜੇ ਬੀਬੇ ਸੀ ਬੰਦੇ ਹਾਂਜੀ ਮੁਹੰਮਦ ਖਾਂ ਸ਼ਪੈਦਪੋਸ਼ ਵੀ ਸੀ ਉਸ ਪਿੰਡ ਦਾ ਮੁਹੰਮਦ ਖਾਂ ਸ਼ਪੈਦਪੋਸ਼ ਹਾਂਜੀ ਉਹਦੇ ਸਾਡੇ ਬਜ਼ੁਰਗਾਂ ਦੇ ਮਿੱਤਰ ਚਾਰਾ ਦਾ ਅੱਛਾ ਉਹਦੇ ਮੁੰਡੇ ਦੇ ਵਿਆਹ ਵੀ ਜਾਂਦੇ ਰਹੇ ਸਾਡੇ ਬਜ਼ੁਰਗ ਅੱਛਾ ਜੀ ਹਾਂਜੀ ਫਿਰ ਇਸ ਕਰਕੇ ਸਾਡੀ ਘੋੜੀ ਸੀ ਬਹੁਤ ਨਾਮ ਲੈਂਦੀ ਰਹੀ ਜੀ ਲੈਲਪੁਰ ਹਾਂਜੀ ਉਹਨੂੰ ਫਿਰ ਚੋਰ ਆ ਕੇ ਪੈ ਗਿਆ ਦੋ ਵਾਰ ਤੁਹਾਡੀ ਘੋੜੀ ਨੂੰ ਚੋਰ ਆਪਣੇ ਚੋਰੀ ਕਰਨ ਆ ਗਿਆ ਉਹ ਜੰਜੀਰ ਲਾਇਆ ਸੀਗਾ ਤਾਂ ਘੋੜੀ ਬਚ ਕੇ 2 ਵਾਰ ਪਏ ਜੰਜੀਰ ਵੱਲ ਵੀ ਸੰਗੋ ਬਣਿਆ ਘੋੜੀ ਨੂੰ ਉੱਥੇ ਦੇ ਪੈਰਾਂ ਨੂੰ ਲਾਈ ਦਾ ਹੁੰਦਾ ਅੱਛਾ ਜੀ ਫਿਰ ਉਹਦੇ ਬਾਅਦ ਇੱਕ ਸਾਡੇ ਉਸ ਗਿਆਰਾ ਹੁੰਦਾ ਰਾਤ ਨੂੰ ਹਾਕਾ ਮਾਰਨ ਵਾਲਾ ਹਾਕਾ ਮਾਰੇ ਹਾਂਜੀ ਸਾਡੇ ਬਾਪ ਦਾ ਨਾਂ ਲਕੀਰ ਸਿਆਂ ਢੋਸ ਅੱਜ ਖੁੱਲ੍ਹਾ ਦਰ ਕੀ ਗੱਲ ਚੋਰ ਅੰਦਰੋਂ ਨਿਕਲ ਕੇ ਦੌੜ ਗਿਆ ਅੱਛਾ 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 ਸਾਡੇ ਘਰੋਂ ਹਾਂਜੀ ਸੁੱਤੇ ਹੋਰ ਪਾਸੇ ਘੋੜੀ ਹੋਰ ਪਾਸੇ ਬੱਝ ਗਈ ਹਾਂਜੀ ਹੋਰ ਪੱਟ ਨਹੀਂ ਹੋ ਜਜੀਰ ਫਿਰ ਅਸੀਂ ਸਾਡੇ ਬਜ਼ੁਰਗ ਕਹਿੰਦੇ ਵੀ ਇੱਥੇ ਆ ਚੰਗਾ ਨਹੀਂ ਫਿਰ ਨਨਕਾਣੇ ਸਾਹਿਬ ਹਰ ਮਸਜਿਦ 'ਤੇ ਜਾਂਦੇ ਰਹੇ ਹਾਂ ਹਾਂਜੀ ਫਿਰ ਮੈਂ ਉੱਥੇ ਜਿੱਤੇ ਨਾ ਭਾਈ ਬਾਲੇ ਦਾ ਖੂਹ ਉੱਥੇ ਜਾ ਕੇ ਮੱਥਾ ਪਹਿਲਾਂ ਟੇਕਣਾ ਭਾਈ ਬਾਲੇ ਖੂਹ 'ਤੇ ਹਾਂਜੀ ਹਾਂਜੀ ਭਾਈ ਬਾਲੇ ਦਾ ਖੂਹ ਹਾਂਜੀ ਫਿਰ ਉੱਥੇ ਜਿੱਤੇ ਨਾ ਬੰਦੇ ਗੁਜ਼ਰ ਗਿਆ ਸੀ ਝਗੜਾ ਪਿਆ ਜਾ ਹਾਂਜੀ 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 ਉਹ ਜਗ੍ਹਾ 'ਤੇ ਫਿਰ ਜਾ ਕੇ ਇੱਕ ਵਾਰ ਉਹਨੇ ਖਰਾ 120-125 ਬੰਦੇ ਪੰਜਾਬੀ ਮਰੇ ਤੇ ਹਾਂਜੀ ਹਾਂਜੀ ਉਹ ਆਜ਼ਾਦ ਲੈਣ ਵਾਸਤੇ ਆਜ਼ਾਦ ਉਹਨੂੰ ਸਾਕਾ 1921 ਦਾ ਕਹਿੰਦੇ ਆਪ ਦੇਖਿਆ ਹਾਂਜੀ ਹਾਂਜੀ ਉਹ ਵੀ ਮੈਂ ਦੇਖਿਆ ਕਿ ਬਾਬੇ ਨੇ ਜਿੱਥੇ ਸੱਪ ਦੀ ਸ਼ੌਰ ਕੀਤੀ ਹਾਂਜੀ ਉਹ ਵੀ ਜਗ੍ਹਾ ਦੇਖੀ ਜਿੱਥੇ ਉਹਦੇ ਪਸ਼ੂ ਚੁਗਦੇ ਸੀਗੇ ਹਾਂਜੀ ਹਾਂਜੀ
ਉਹ ਜਾ ਕੇ ਉਹਨੂੰ ਰਾਜ ਬੁਲਾਓ ਨੂੰ ਕਿਹਾ ਵੀ ਤੇਰੇ ਪੁੱਤ ਨੇ ਸਾਡੀ ਫਸਲ ਸਾਰੀ ਉਜਾੜ ਦਿੱਤੀ, ਉਹ ਵੀ ਗੁਰਦੁਆਰਾ ਦੇਖਿਆ ਤੁਸੀਂ? ਉਹ ਸਾਰਾ ਦੇਖਿਆ, ਉਹ ਦੱਸਦੇ ਵੀ ਸਾਰਾ ਜਿਹੜਾ ਝੋਨਾ ਸਭ ਤਾਂ ਹੋ ਗਿਆ ਜਿੱਦਾਂ ਆਪਸ ਵਿੱਚ ਬਣ ਗਿਆ, ਕੋਈ ਦਿਸਮਲੂਬ ਨਹੀਂ ਹੋਇਆ ਕਿ ਉਹਦੀ ਰਾਜ ਬੁਲਾਉਣ ਕਈ ਵਾਰ ਸੁੱਤਾ ਪਿਆ ਸਾ, ਉਹਦੀ ਸੱਪ ਦੀ ਉਹ ਸ਼ੋਰ ਜਿਹੜੀ ਸੀ ਨਾ ਰੁਕਦੀ ਉੱਧਰ ਨੂੰ ਰਹੀ। ਅੱਛਾ ਅੱਛਾ, ਬਦਲ ਜਾਂਦੀ ਹੈ ਨਾ ਸ਼ੋਰ, ਹਾਂਜੀ, ਜਿਹਦੀ ਨੂੰ ਸੁੱਤਾ ਉੱਧਰ ਸਵੇਰੇ ਜਿਹੜੇ ਉੱਥੇ ਟਿਕੀ ਰਹੀ। ਫਿਰ ਰਾਜੇ ਬੁਲਾਉਣ ਇਹ ਤਿੰਨ ਚਾਰ ਉਹਨੂੰ ਦੇਖੀਆਂ ਕਿ ਸੱਪ ਨੇ ਸ਼ੋਰ ਕੀਤੀ, ਉਹ ਵੀ ਜਗ੍ਹਾ ਹਾਂਜੀ ਹਾਂਜੀ, ਹੋਰ ਤਲਾਹ ਸਭ 'ਤੇ ਨਹਾਉਂਦੇ ਹੁੰਦੇ ਸਾਨੂੰ, ਹਾਂਜੀ ਸਾਰਾ ਕੁਛ ਦੇਖਿਆ ਜੀ। ਫਿਰ ਉਹ ਸਾਡੇ ਬਜ਼ੁਰਗ ਕਹਿੰਦੇ ਵੀ ਇੱਥੇ ਨਾ ਹੁਣ ਉੱਧਰੇ ਠੀਕ, ਉੱਧਰੇ ਫਿਰ ਪਰ 5 ਤੋਂ 8 ਤੋਂ 8 ਉੱਥੋਂ ਤੁਸੀਂ ਫਿਰ ਬਜ਼ੁਰਗਾਂ ਨੇ ਵੀ ਚੋਰ ਪੈਂਦੇ ਸੀ, ਘੋੜੀ ਖੋਲਣ ਆਏ, ਆਹੋ ਅਤੇ ਨਰਮਾ ਵੀ ਚੋਰੀ ਹੋ ਜਾਣਾ, ਆਹੋ ਅਤੇ ਜ਼ਮੀਨ ਤੋਂ ਬੇਚਤੀ, ਆਹੋ ਬਜ਼ੁਰਗਾਂ ਨੇ ਵੇਚ ਦਿੱਤੀ ਸੀ। ਫਿਰ ਕਿੱਥੇ ਗਏ ਜੀ? ਫਿਰ ਉੱਥੇ 12 ਪਿੰਡ ਪੈਂਦਾ, ਉੱਥੇ ਚੱਕ ਦੇ ਮੁੰਡੇ ਭਗਤ ਸ਼ਹੀਦ ਦੇ ਪਿੰਡ ਦੇ ਨਾਲ 12 ਚੱਕ ਕਿਹੜੀ ਜਗ੍ਹਾ? ਲੈਲਪੁਰ ਦੇ ਮੁੰਡੇ ਇੱਥੇ 12ਵੇਂ ਮੀਲ 'ਤੇ ਚੜ੍ਹਾ ਆਉਂਦੇ ਚੜ੍ਹਾ ਲੈਲਪੁਰ ਦੇ ਲੱਗ ਗਏ, ਹਾਂਜੀ ਉਹ ਫਿਰ ਚੜ੍ਹਾ ਵਾਲੀ ਤੋਂ 10 ਮੀਲ ਸੀ, ਲੈਲਪੁਰ ਤੋਂ 12 ਮੀਲ ਸੀ। ਉੱਥੇ ਕਿੰਨੇ ਸਾਲ ਤੀ ਰਹੇ ਜੀ? ਉੱਥੇ ਵੀ ਮੈਂ 5-7 ਸਾਲ ਰਿਹਾ ਜੀ, ਹਾਂਜੀ 5-6 ਸਾਲ। ਫਿਰ ਮੈਂ ਜਾਣੂ ਰੌਲਾ ਪੈ ਗਿਆ ਜੀ, ਪਾਕਿਸਤਾਨ ਹਿੰਦੁਸਤਾਨ ਬਣ ਗਿਆ। ਅੰਕਲ ਜੀ ਤੁਸੀਂ ਆਪਣੇ ਗੱਲਾਂ ਕਰਦੇ ਸੀ, ਉੱਥੇ ਚੋਰੀ ਦਾ ਮਾਹੌਲ ਕਾਫੀ ਸੀ ਤੁਹਾਡੇ ਪਿੰਡ? ਆਹੋ ਆਲੇ ਦੁਆਲੇ ਪਿੰਡਾਂ ਸਾਰਿਆਂ 'ਚ ਉਹ ਜਿਹੜੇ 5 ਪਿੰਡ ਸੀ ਨਾ ਉਹਨਾਂ ਦੇ, ਹਾਂਜੀ ਉਹ ਇਸੇ ਤਰ੍ਹਾਂ ਦੇ ਲੁੰਡੀਆਂ ਵਾਲਾ ਅਤੇ ਇੱਕ ਇਹ ਬੁੱਚੇ ਕੀ, ਹਾਂਜੀ ਇੱਕ ਨਾਮਦਾਰ ਦਾ ਚੈੱਕ, ਹਾਂਜੀ ਇੱਕ ਪਿੰਡ ਹੋਰ ਉਠਾਣਾ ਸਾਹਿਬ 'ਤੇ ਬਣਿਆ ਹੁੰਦਾ, ਹਾਂਜੀ 5 ਪਿੰਡ ਉਹਨਾਂ ਦੇ ਸੀਗੇ, ਇੱਥੇ ਦੂਏ ਦੇ ਸੀਗੇ ਪਾਕਿਸਤਾਨ ਦੇ ਦੂਜੇ ਘੋੜੀ ਮੱਝ ਖੋਲ ਲੈਂਦੇ, ਘੋੜੀ ਖੋਲ ਲੈਂਦੇ ਚੋਰੀ ਕਰੀ, ਘੋੜੀ ਦੀ ਮੱਝ ਦੀ ਨਰਮੇ ਦੀ, ਨਰਮਾ ਹੋਇਆ ਕੁਛ ਵੀ ਹੈ, ਕਣਕ ਵੀ ਭੁੱਖੇ ਪਸ਼ੂ ਛੱਡ ਦਿੰਦੇ ਕਈ ਵਾਰੀ, ਮੈਨੂੰ ਘੋੜੀਆਂ ਘਾੜੀਆਂ ਵੀ ਲੋਕਾਂ ਦੇ ਖੇਤਾਂ 'ਚੋਂ। ਅੱਛਾ ਅੱਛਾ, ਇੱਦਾਂ ਵੀ ਲੋਕ ਕਹਿੰਦੇ ਵੀ ਇਹਨਾਂ ਨੇ 20-20 ਸਾਲ ਪਈ, ਉਹਨਾਂ ਦਾ ਜ਼ੋਰ ਜ਼ਿਆਦਾ ਸਾ, ਸਾਡੇ ਬੰਦੇ ਥੋੜ੍ਹੇ ਸੀ, ਜ਼ਮੀਨ ਤਾਂ ਸਸਤੀ ਸੀ, ਹਾਂਜੀ ਇਸ ਕਰਕੇ ਇਹਨੇ ਫਿਰ ਕਿਹਾ ਕਿੱਥੇ ਝਗੜੇ ਪਾਉਣੇ ਇਹਨਾਂ ਲੋਕਾਂ ਨਾਲ, ਉਹ ਕਹੀ ਫਿਰ ਆ ਗਿਆ ਰੌਲੇ ਪੈਣ ਦਾ, ਫਿਰ ਤਾਂ ਆ ਗਿਆ ਇਹਨਾਂ ਦੀ ਗੁਣ ਕਿਉਂ ਜ਼ਮੀਨ ਆ ਪਈ ਉਹਨਾਂ ਦੀ ਤਾਂ, ਹਾਂਜੀ ਬਹੁਤ ਘੰਟੇ ਪਹਿਲਾਂ ਦਸਾਂ ਦੀ ਮੁਜ਼ਾਰੇ ਦੇ ਮੋਹਰੇ। ਅਤੇ ਪਹਿਲਾਂ ਤੁਸੀਂ ਦੱਸ ਕੇ ਹਟੇ ਆ ਵੀ ਤੁਸੀਂ ਤੁਹਾਡੇ ਬਜ਼ੁਰਗ ਉਹਨਾਂ ਦੇ ਵਿਆਹਾਂ ਸ਼ਾਦੀਆਂ ਜਾਂਦੇ ਸੀਗੇ, ਪਿੰਡ ਵਿੱਚ ਕੋਈ ਮਸਲਾ ਨਹੀਂ ਸੀ, ਕੋਈ ਇੱਦਾਂ ਨਹੀਂ ਸੀ, ਪਿਆਰ ਬੜਾ ਸੀ, ਚੰਮਲ ਬੰਦੇ ਬਾਹਰੋਂ ਆਉਂਦੇ ਸੀਗੇ ਜੇ ਪਹਿਲੇ, ਹੁਣ ਸਾਡੇ ਬੰਦੇ ਆਏ ਨਾ ਉੱਥੋਂ, ਹਾਂਜੀ ਅਤੇ ਉਹ ਆਪ ਕੈਂਪ ਛੱਡ ਕੇ ਆਏ ਆ, ਉਹਨਾਂ ਨੂੰ ਸਾਡੇ ਬੰਦਿਆਂ ਕੋਈ ਕੁਛ ਨਹੀਂ ਕਿਸੇ ਨੇ ਕਿਹਾ ਵਿਚਾਰੇ, ਉਸ ਪਿੰਡ ਦੇ ਬੰਦਿਆਂ ਨੂੰ ਅੱਛਾ ਜੀ ਬਹੁਤ ਮੁਹੱਬਤ ਸੀ, ਪਿਆਰ ਸੀ। ਤੁਹਾਡੇ ਆਪਣੇ ਬਚਪਨ ਦੇ ਮਿੱਤਰ ਇੱਥੇ ਨਨਕਾਣਾ ਸਾਹਿਬ ਲੱਗ ਗਏ ਸੀਗੇ ਕਿ ਲਾਲਪੁਰ ਦੇ ਲੱਗੇ ਬਣੇ? ਮਿੱਤਰ ਨਿੱਕੇ ਨਿੱਕੇ ਆਏ ਅਤੇ ਨਿਆਣੇ ਉੱਥੇ ਸੀਗੇ, ਆਪਣੇ ਮੁੰਡਾ ਭਜਨ ਹੁੰਦਾ ਸਾ ਇੱਕ ਹੁੰਦਾ ਪਿਆਰਾ, ਹਾਂਜੀ ਨਿੱਕੇ ਨਿੱਕੇ ਅਸੀਂ ਇਕੱਠੇ ਖੇਡਦੇ ਰਹੇ ਆਪਣੇ ਮੁਸਲਮਾਨ ਵੀਰਾਂ ਦੇ ਨਾਂ ਯਾਦ ਹੈ? ਆਹੋ ਕਈ ਮੁੰਡੇ ਸੀਗੇ ਸਾਡੇ, ਕੀ ਨਾਂ ਸੀ ਉਹਨਾਂ ਦੇ? ਅਲੀ ਮੁਹੰਮਦ ਸੀ, ਇੱਕ ਖੁਸ਼ੀਆ ਸਾ, ਇੱਦਾਂ ਦੇ ਨਾਂ। ਅਲੀ ਮੁਹੰਮਦ ਦੇ ਬਾਪ ਦਾ ਪਤਾ ਜੀ? ਨਾ ਉਹਦਾ ਨਹੀਂ ਪਤਾ ਮੈਨੂੰ, ਨਿੱਕੇ ਬੰਦੇ ਸੀ। ਇਹ ਖੁਸ਼ੀਆ ਹੋਰ ਕੌਣ ਸੀ? ਇੱਕ ਹੋਰ ਸਾ, ਉਹਦਾ ਨਾਂ ਮੈਨੂੰ ਭੁੱਲ ਜਾਂਦਾ, ਕਈ ਵਾਰ ਜ਼ਿਆਦਾ ਆਉਂਦਾ ਨਹੀਂ। ਹਾਂਜੀ 4 ਮੁੰਡੇ ਸੀ, ਅਸੀਂ ਇਕੱਠੇ ਖੇਡਦੇ ਰਹੇ ਇੱਕ ਦੂਜੇ ਨਾਲ, ਕੋਈ ਮਸਲਾ ਨਹੀਂ ਸੀ ਬੱਚੇ ਇੱਕ ਦੂਜੇ ਦੇ ਪਿੰਨੇ ਜਾਬੜੇ ਮਸੀਹ 'ਚ ਵੀ ਜਾਬੜੀ ਦਾ ਸਾਡੇ ਦੇ ਅਸੀਂ ਖੇਡਦੇ ਖੇਡਦੇ ਅੱਛਾ ਜੀ, ਨੇੜੇ ਕਦੀ ਕਿਸੇ ਕੁਛ ਨਹੀਂ ਕਿਹਾ ਨਾ, ਕਦੀ ਨਹੀਂ, ਖਜੂਰਾ ਖਜਾਰਾ ਵੀ ਖਾ ਲੈਂਦੇ ਸਾਨੂੰ ਉਦੋਂ ਮਾਹੌਲ ਦਿਖਾਉਣੀ। ਅੱਛਾ ਜੀ, ਨਿਆਣਿਆਂ ਸਾਰਿਆਂ ਪਿਆਰ ਕਰਦੇ ਇੱਦਾਂ ਦਾ ਥੋੜ੍ਹਾ ਸੀ, ਅਤੇ ਨਿਆਣੇ ਕੋਈ ਧਰਨਾ ਮਤਲਬ ਵੀ ਇਹ ਮੁਸਲਮਾਨ ਹੈ ਹੀ ਨਿਆ, ਇੱਦਾਂ ਦਾ ਕੋਈ ਫਰਕ ਹੀ ਨਹੀਂ ਸੀ ਮੁਸਲਮਾਨ, ਚੋਰੀ ਦਾ ਥੋੜ੍ਹਾ ਲਾਲਚ ਸੀ ਉਹਨਾਂ ਨੂੰ ਉਸ ਇਲਾਕੇ 'ਚ, ਹਾਂਜੀ ਹੋਰ ਉੱਦਾਂ ਤਾਂ ਠੀਕ ਸੀ, ਮੰਝਾਂ ਖੋਲ ਲੈਂਦੇ ਕਈ ਵਾਰ ਕਿਸੇ ਦੀਆਂ। ਅੱਛਾ ਜੀ, ਫਿਰ ਇੱਦਾਂ ਫਿਰ ਸਾਡੇ ਬਜ਼ੁਰਗ ਨਾ ਸਾਡੀ ਬਾੜ ਕੱਢਣੀ ਪੈਂਦੀ ਸੀ ਉਹ ਮਰਬੇ ਦੇ ਦੂਏ ਮਰਬੇ ਨੂੰ, ਹਾਂਜੀ ਹਾਂਜੀ ਘੱਟ ਘੱਟ 30 ਮੀਲ ਤੱਕ ਦਾ ਫਰਕ ਹੋਣਾ, ਫਿਰ ਸਾਡੇ ਬਜ਼ੁਰਗ ਕਹਿੰਦੇ ਇੱਥੋਂ ਉੱਧਰੇ ਚੱਲ ਚੱਲਦੇ ਹੋ, ਉਸ ਪਾਸੇ ਲਾਲਪੁਰ ਲਾ ਕੇ ਸਿੱਖ ਜਾ ਰਹੇ ਸੀਗੇ, ਉਹ ਸਾਰੇ ਪਿੰਡ ਸਾਡੇ ਸਿੱਖਾਂ ਦੇ ਸੀ ਆਲੇ ਦੁਆਲੇ। ਅੱਛਾ ਜੀ, ਪੰਗ ਸ਼ਹੀਦ ਦਾ ਵਾਂਡ ਤੁਹਾਡੇ ਪਰਿਵਾਰ ਨੇ ਜ਼ਮੀਨ ਨਨਕਾਣਾ ਸਾਹਿਬ ਤੋਂ ਲਾਗੇ ਵੇਚ ਦਿੱਤੀ ਅਤੇ ਲਾਲਪੁਰ ਦੇ ਲਾਗੇ ਆ ਗਿਆ, ਉੱਥੇ ਦਾ ਮਾਹੌਲ ਕਿਹੋ ਜਿਹਾ ਸੀਗਾ? ਉਹ ਤਾਂ ਜੀ ਪਿੰਡ ਬਹੁਤ ਦਾਨੇ ਸੀ ਸਾਰੇ, ਸਾਡੇ ਪਿੰਡ ਦਾ ਨਾਂ ਕੀ ਸੀ? 8 ਚੱਕ ਸਾਹਿਬ 5-7 8 ਚੱਕ ਸਾਹਿਬ ਦਾ ਪਿੰਡ ਦਾ ਨਾਂ, ਭਗਤ ਬੰਗਿਆਂ ਵਾਲਾ ਸ਼ਹੀਦ ਦਾ ਪਿੰਡ, ਹਾਂਜੀ ਇੱਕ ਵਾਰ ਰੋਡੇ ਇੱਕ ਪਾਸੇ ਲੱਗਦਾ 7 ਚੱਕ ਉਹ ਇੱਦਾਂ ਜੇ ਭਗਤ ਸਿੰਘ ਸ਼ਹੀਦ ਦੇ ਪਿੰਡ ਦੇ ਨਾਲ ਤੁਹਾਡਾ ਪਿੰਡ ਬੱਟ ਸੀ, ਬੱਟ ਨਾ ਬੱਟ ਬੰਨੇ ਨਾ ਬਣਾ, ਸਾਡੀ ਜ਼ਮੀਨ ਉਸ ਪਿੰਡ ਦੇ ਨਾਲ ਲੱਗ ਜਾਂਦੀ ਸੀ ਜਾ ਕੇ। ਤੁਹਾਨੂੰ ਪਤਾ ਸੀ ਉਸ ਟਾਈਮ ਵੀ ਆਹ ਪਿੰਡ ਭਗਤ ਸਿੰਘ ਸ਼ਹੀਦ ਦਾ? ਤਗੜੇ ਸੀ ਜਾਂਦੇ ਹੁੰਦੇ ਸੀ ਭਗਤ ਸਿੰਘ ਦੇ ਮੇਲਾ ਦੇਖਣ, ਲੋਕਾਂ ਦਾ ਬੀਕ ਮਾਦੀ ਦਾ ਹੁੰਦਾ ਰੱਖਿਆ ਆ ਬੀਜਣ ਨੂੰ, ਅਸੀਂ ਗੰਨੇ ਚੂਪ ਕੇ ਜਾਣਾ, ਬੀਰੀਆਂ ਦੇ ਬੀੜ ਖਾਂਦੇ ਜਾਣਾ। ਅੱਛਾ ਜੀ, ਕਿੰਨੀ ਕਿੰਨੀ ਦੂਰ ਸੀ ਤੁਹਾਡੇ ਆਪਣੀ ਜ਼ਮੀਨ ਤੋਂ ਭਗਤ ਸਿੰਘ ਪਿੰਡ?
ਬਸੀਮਾ ਇਸ ਨਾਲੇ ਬਟਨਾ ਬਟਨ ਰੁਪਏ ਦਾ ਪੰਜਾਂ ਚੋਂ ਰੁਪਏ ਦਾ ਫਰਕ ਪੈਂਦਾ। ਅੱਛਾ ਅੱਛਾ ਅਤੇ ਆਪਣੇ ਉਸ ਜਦੋਂ ਇੱਥੇ ਤੁਸੀਂ ਆ ਗਏ ਇੱਥੇ ਕੋਈ ਚੋਰੀ ਦਾ ਮਸਲਾ ਨਹੀਂ ਹੋਇਆ? ਕੋਈ ਚੋਰ ਨਹੀਂ ਸੀ ਇੱਥੇ, ਜਿਵੇਂ ਉਹਦਾ ਪਰੇ ਪੰਜ ਮਿੰਟ ਮੁਸਲਮਾਨਾਂ ਦੇ ਸੀ। ਹਾਂਜੀ ਉਹ ਜੰਗਲੀਆਂ ਦੇ ਸੀ, ਉਹ ਉਹ ਵੰਨੂ ਟਾਂਗ ਦੇ ਸੀ, ਇਹ ਜੰਗਲੀ ਸੀ। ਅੱਛਾ ਇਹ ਬੜੇ ਬੀਬੇ ਸੀ ਬੰਦੇ, ਇਹ ਸਾਡੇ ਪਸ਼ੂ ਪਸ਼ੂ ਵੀ ਆ ਖੇਤਾਂ 'ਚ ਬਹਾਲ ਦਿੰਦੇ ਸੀ, ਖੇਤ ਚਰੀ ਦਾ ਬੀਜਦੇ ਹੋ। ਹਾਂਜੀ ਚਾਰ ਚੂਰ ਕਿਲੇ ਖੇਤਾਂ 'ਚ ਬੰਨੀ ਜਾਣੇ ਉਹਨੇ। ਅੱਛਾ ਅੱਛਾ ਕਿੰਨਾ ਮੌਕਾ ਸਾਹਿਬ ਮਹਮਦਾ ਸਾਹਿਬ ਇਹ ਸਾਰੇ ਜਦੋਂ ਭਗਤ ਸਿੰਘ ਦੇ ਮੇਲੇ ਜਾਂਦੇ ਸੀਗੇ ਅਤੇ ਉਦੋਂ ਕੀ ਗੱਲਾਂ ਬਾਤਾਂ ਉੱਥੇ ਹੁੰਦੀਆਂ ਸੀਗੀਆਂ ਜੀ? ਭਗਤ ਸਿੰਘ ਦੇ ਨਾਅਰੇ ਨੂਰੇ ਮਾਰਦੇ ਸੀ ਲੋਕ, ਬਸ ਰੇਡੀਓ 'ਤੇ ਬੋਲਦੇ ਆਉਂਦੇ ਹੁੰਦੇ, ਬੜੇ ਬੜੇ ਵਜ਼ੀਰ ਬਜ਼ਾਰ ਵੀ ਆ ਜਾਂਦੇ ਕਈ। ਅੱਛਾ ਜੀ ਐੱਮ ਐੱਲ ਏ ਆ ਜਾਂਦੇ ਸੀ, ਜਦੋਂ ਛੋਟੇ ਛੋਟੇ ਇੱਦਾਂ ਲੰਬੜਦਾਰ ਸ਼ਪੈਤ ਹੁੰਦੇ ਉਸ ਵੇਲੇ ਦੂਜੇ ਨਹੀਂ ਸੀ ਹੁੰਦੇ ਜਿਹੜੇ ਮਿੱਤਰ ਸੀ ਭਗਤ ਸਿੰਘ ਦੇ ਪਿੰਡ ਦੇ ਬੰਦੇ? ਸਾਰਾ ਪਿੰਡ ਅੱਧਾ ਪਿੰਡ ਸੀ ਮੇਰਾ ਮਾਮਾ। ਨਾਂ ਯਾਦ ਆ ਕੋਈ ਕਿਹਦਾ ਉਸ ਪਿੰਡ ਦੇ ਬੰਦਿਆਂ ਦਾ? ਬੰਗਿਆਂ ਦਾ ਇੱਥੇ ਉਹਦੇ ਮੈਨੂੰ ਭੁੱਲ ਜਾਂਦੇ ਦੌੜ ਉੱਥੇ ਮੰਡੇ ਦੇ ਸੀ ਬੰਦੇ ਆ, ਮੰਡਾ ਸਾਡੇ ਕੋਲ ਪੈਂਦਾ ਇਸ ਪਿੰਡ ਦੇ ਸੀ ਕਈ ਘਰ। ਅੱਛਾ ਜੀ ਕੀ ਨਾਂ ਮੁਸਲਮਾਨ ਵੀ ਦਾ ਨਾਂ ਯਾਦ ਕੋਈ? ਮੁਸਲਮਾਨ ਤਾਂ ਉਸ ਪਿੰਡ 'ਚ ਹੈ ਨਹੀਂ ਸੀ ਜੀ, ਕਮੀ ਕਮੀ ਸਾਡੇ ਪਿੰਡ ਵੀ ਕਮੀ ਨਹੀਂ ਸੀ ਜਿਹੜੀ। ਕੀ ਨਾਂ ਸੀ ਉਹਨਾਂ ਦਾ ਜੀ? ਸਾਡੇ ਪਿੰਡ ਵਾਲਾ? ਹਾਂਜੀ ਉਹਦਾ ਨਾਂ ਕਿੱਦਾਂ ਲੋਹਾਰ ਸਾਹਿਬ ਸੈਦਾ, ਲੋਹਾਰ ਸੈਦਾ। ਹਾਂਜੀ ਬਾ ਖੁਸ਼ੀ ਆ ਸਾਹਿਬ ਕਿਨੋ ਖੁਸ਼ੀ ਉਹ ਵੀ ਕੰਮ ਕਰਦਾ ਸੀ? ਇਹ ਚਾਰ ਭਰਾ ਸੀ, ਹਾਂ ਹੁਣ ਲੱਕੜੀ ਦਾ ਕੰਮ ਉਹੀ ਕਰਦੇ ਸੀ। ਅੱਛਾ ਕੀ ਖੁਸ਼ੀ ਆ ਸੈਦਾ ਇੱਕ ਰਹਿਮਤ ਸੀ, ਰਹਿਮਤ ਹਾਂਜੀ ਚਾਰ ਪੰਜ ਜਣੇ ਦੇ ਘਰਾਸ ਉਹਨਾਂ ਦੇ ਲੱਗੇ ਹੋਏ ਸੀ। ਜਾਂ ਘਰਾਸ ਵੀ ਲੱਗੇ ਸੀ, ਲੱਕੜ ਦਾ ਲੋਹੇ ਦਾ ਕੰਮ ਕਰਦੇ ਸੀ, ਲੋਹੇ ਦਾ ਤਾਂ ਲੱਕੜੀ ਦਾ ਕੰਮ ਕਰਦੇ ਸੀ। ਮਰਾਸੀ ਵੀ ਸੀਗੇ? ਹਾਂਜੀ ਉਹਨਾਂ ਕੀ ਨਾਂ ਸੀ? ਅੱਲਾ ਦਿੱਤਾ ਮਰਾਸੀ ਸੀਗਾ। ਅੱਛਾ ਜੀ ਇੱਕ ਹੋਰ ਕੋਈ ਉਹ ਸੀਗੇ ਨਾਈ ਵੀ ਸੀ। ਹਾਂਜੀ ਨਾਈ ਆ ਕੀ ਨਾਂ ਸੀ? ਉਹਨੂੰ ਖੁਸ਼ੀਆ, ਇੱਕ ਨਾਂ ਉਹ ਅਜੀਜ਼ ਨਾਂ ਸੀ ਮੁੰਡੇ ਦਾ। ਹਾਂਜੀ ਇੱਦਾਂ ਸਾਡੇ ਸੀਗੇ ਪਿੰਡ 'ਚ ਵੀ। ਅਤੇ ਇੱਕ ਜਿਹੜੇ ਇਹ ਸੀਗੇ ਮੁਸਲਮਾਨ ਵੀਰ ਆਪਣੇ ਕਮੀਕਾਰੇ ਸੀਗੇ, ਇਹਨਾਂ ਦਾ ਨਾਂ ਉੱਧਰੋਂ ਸਿੱਖਾਂ ਨਾਲ ਕਿੰਨਾ ਪਿਆਰ ਸੀ, ਕੋਈ ਚੱਕਰ ਸੀ? ਕਹੀ ਨਹੀਂ ਕੋਈ ਫਰਕ ਜੀ, ਸਾਡੇ ਵਿਆਹ ਜਾਂਦੇ ਰਹੇ ਆ। ਅੱਛਾ ਜੀ ਹਾਂਜੀ ਵਿਆਹ ਸਾਡੇ ਮੇਰੇ ਬੜੇ ਭਰਾ ਦਾ ਵਿਆਹ ਸੀ। ਹਾਂਜੀ ਉਹ ਗਏ ਸੀ ਸਾਡੇ ਵਿਆਹ ਦੇ, ਪਿੰਡ ਵਾਲੇ ਮਾਸਟਰ ਵੀ ਸੀ ਮੁੰਡਾ ਖੁਸ਼ੀ ਦਾ। ਅੱਛਾ ਜੀ ਇੱਦਾਂ ਕੁੜੀਆਂ ਉੱਧਰੋਂ ਮੁਸਲਮਾਨੋਂ ਵੀ ਰਹੇ ਕੁੜੀਆਂ ਸਾਡੇ ਵਾਹ ਚੁੱਕਦੀਆਂ ਸੀ ਵਿਚਾਰੀਆਂ ਸਾਡੇ ਨਾਲ ਇੱਕ ਦੂਜੇ ਨਾਲ। ਅੱਛਾ ਅੱਛਾ ਇੱਦਾਂ ਦਾ ਕੋਈ ਫਰਕ ਹੀ ਨਹੀਂ ਸੀ, ਕੋਈ ਝਗੜਾ ਨਹੀਂ ਹੋਇਆ ਇੱਦਾਂ ਦਾ ਕੋਈ। 12 'ਚ ਸਾਡੀ ਫਿਰ ਜਿਹੜੀ ਬਦਲ ਕੇ ਇੱਥੇ 12 'ਚ ਲਈ ਸੀ। ਹਾਂਜੀ ਉੱਥੇ ਇੱਕ ਦਲਵਾਰ ਸਿੰਘ ਮੇਰੇ ਬਾਲਿਆ ਸਾਹਿਬ ਵਜ਼ੀਰ ਆ ਜਿਹੜਾ ਬਣਿਆ ਨਵੇਂ ਸ਼ਹਿਰ। ਹਾਂਜੀ ਹਾਂਜੀ ਇੱਕ ਲਖਵੀਰ ਸਿੰਘ ਲਿਆ। ਹਾਂਜੀ ਅਤੇ ਇਹ ਨਹੀਂ ਫਿਰ ਜੇਕਰ ਫਿਰ ਸਾਡੇ ਬਜ਼ੁਰਗਾਂ ਨੇ ਬਦਲ ਕੇ ਉੱਥੇ ਲਿਆ ਸਾ। ਅੱਛਾ ਅੱਛਾ ਉੱਤੇ ਵਾਲਾ ਦੇ ਕੇ ਇੱਥੇ ਲੈ ਲਏ 12 ਨਾਲੇ ਸਾਡੀ ਨਹਿਰ ਸੀਗਾ ਫਿਰ ਜਿਹੜੀ 13 ਨੂੰ ਜਾਂਦੀ ਸੀ। ਹਾਂਜੀ 12 ਨੂੰ ਜਾਂਦੀ ਸੀ ਉਹਦੀ ਗੱਬੇ ਟੱਪ ਕੇ ਨਹਿਰ ਦੂਏ ਪਾਸੇ ਸਾਡਾ ਜ਼ਮੀਨ ਸੀ। ਕਦੀ ਲਾਇਲਪੁਰ ਸ਼ਹਿਰ 'ਚ ਗਿਆ ਸੀ? ਇੱਕ ਵਾਰੀ ਬਹੁਤ ਵਾਰੀ ਗਿਆ ਜੀ ਮੈਂ ਤਾਂ। ਉਸ ਸ਼ਹਿਰ ਦੀ ਕਿਹੜੀ ਚੀਜ਼ ਮਸ਼ਹੂਰ ਸੀ? ਉੱਥੇ ਘੰਟਾ ਘਰ ਸੀਗਾ, ਉੱਥੇ 9 ਸੜਕਾਂ ਨਿਕਲਦੀਆਂ ਬੱਖਾਂ ਨੂੰ ਜਿੱਦਾਂ ਟੋਕਰੇ ਦੀ ਘੰਟਾ ਘਰ ਦੇਖਿਆ ਤੁਸੀਂ? ਉਹ ਬਹੁਤ ਦੇਖਿਆ, ਘੜੀਆਂ ਲੱਗੀਆਂ ਸੀ। ਅੱਛਾ ਉਸ ਵੇਲੇ ਮੈਂ 12-13 ਸਾਲ ਦਾ ਜਾਂ ਘੋੜੀ ਵੇਚਣ ਗਏ ਲੈਲਪੁਰ। ਅੱਛਾ ਜੀ ਸਾਰੇ ਸ਼ਹਿਰ ਮੈਂ ਫਿਰਿਆ, ਘੋੜੀ ਵੇਚੀ ਫਿਰ ਵਾਪਸ ਲੈਣ ਦੀ? ਘੋੜੀ ਉਹ ਵੇਚ ਦਿੱਤੀ ਸੀ ਜੀ, ਫਿਰ ਹੋਰ ਲਿਆਂਦੇ ਸੀ। ਕਿੰਨੇ ਦੀ ਵੇਚੀ ਘੋੜੀ ਉਦੋਂ ਜੀ? 500 ਰੁਪਏ ਘੋੜੀ ਵੇਚੀ ਉਸ ਟਾਈਮ। ਹਾਂਜੀ ਇਹ ਰੋਲਿਆਂ ਤੋਂ ਆਪਣੇ ਪਹਿਲਾਂ ਦੀ ਗੱਲ ਹੈ ਜੀ? 2 ਸਾਲ ਪਹਿਲਾਂ ਦੀ। ਅੱਛਾ ਜੀ ਮਤਲਬ 1945 ਵਿੱਚ ਘੋੜੀ ਵੇਚੀ 500 ਦੀ? ਵੀ ਘੋੜੀ ਉਸ ਟਾਈਮ 500 ਦੀ ਘੋੜੀ? ਘੋੜੀ ਵੀ ਦੇਖਣ ਵਾਲੀ ਸੀ, ਬਹੁਤ ਵਧੀਆ। ਜਿਹੜੀ ਭੰਬੋ ਪਹਿਲਾਂ ਜਿਹੜੀ ਲੈਲਪੁਰ ਨਾਮ ਲੈਂਦੀ ਰਹੀ ਆ। ਹਾਂਜੀ ਕੀਲੇ ਵੀ ਪੜਦੀ ਰਹੀ, ਸਾਡੇ ਬਾਪ ਕੀਲਾ ਵੀ 2-3 ਸਾਲ ਨਾਮ ਲਿਆ। ਚੇਤ ਨੂੰ ਹੁੰਦੀ ਸੀ ਮੰਡੀ ਲੱਗਦੀ ਉੱਤੇ, ਕਿਹੜੀ ਜਗ੍ਹਾ? ਲੈਲਪੁਰ ਪਰੇ ਗਲੀ ਸੜਕ 'ਤੇ ਮੰਡੀ ਲੱਗਦੀ ਬਹੁਤ ਵੱਡੀ, ਅਤੇ ਸਰਕਸਾਂ ਆਉਂਦੀਆਂ ਸੀ। ਹਾਂਜੀ ਫਿਰ ਗਵਈਏ ਲੱਗਦੇ ਹੁੰਦੇ ਸੀ ਉੱਥੇ, ਘੋੜੀ ਨਾਮ ਵੀ ਜਿੱਤੇ 2-3 ਵਾਰ ਜਿੱਤਿਆ। ਘੋੜੀ ਕੀਲਾ ਪੱਟ ਕੇ ਜਾਣ ਦਿੰਦੇ, ਗੋਰੇ ਆਪ ਜਾਂਦੇ ਹੁੰਦੇ, ਗੋਰੀਆਂ ਗੋਰੇ। ਹਾਂਜੀ ਬੜੇ ਵਜ਼ੀਰ ਬਜ਼ਾਰ ਸਭ ਜਾਂਦੇ, ਛੋਟੂ ਰਾਮ ਹੁਣੀ ਖਿਲੇ ਹਾਤ ਹੋਰ ਜਿਹਨੇ ਵਜ਼ੀਰ ਸਿੰਘ ਸਭ ਉੱਥੇ ਆਉਂਦੇ ਨੇ ਮੇਲੇ 'ਚ। 8 ਦਿਨ ਮੇਲਾ ਰਹਿੰਦਾ ਮੰਡੀ 'ਚ, ਪਸ਼ੂਆਂ ਦਾ ਬਹੁਤ ਵੱਡਾ ਭੰਡਾਰ ਸੀ ਜਿੱਥੇ ਘੋੜੇ ਜੁੜੇ, ਘੋੜੀਆਂ ਜੁੜੀਆਂ, ਮੱਝਾਂ ਜੁੜੀਆਂ, ਗਾਈਆਂ ਜੁੜੀਆਂ, ਬੱਛੇ ਜੁੜੇ, ਬਛੇਰੇ ਜੁੜੇ, ਭੇਡਾਂ ਜੁੜੀਆਂ, ਬੱਕਰੀਆਂ ਜੁੜੀਆਂ, ਸਾਰੇ ਬੋਲੀ ਹੁੰਦੀ ਸੀ ਸਾਰੀ। ਅੱਜ ਤੁਹਾਨੂੰ ਲੈ ਜਾਈਏ ਅਸੀਂ ਉਹ ਘੰਟਾ ਘਰ ਦੇ ਲਾਗੇ ਛੱਡ ਦਈਏ, ਤੁਸੀਂ ਆਪਣੇ ਪਿੰਡ ਨੂੰ ਚੱਲੋਗੇ? ਲੈ ਪਿੰਡ ਛੱਡਿਆ ਮੈਂ ਸਾਰਾ ਬਾਗ ਪਈ, ਮੈਂ ਸਾਈਕਲ 'ਤੇ ਵੀ ਚੱਲ ਜਾਂਦਾ ਉੱਥੇ 12-3 ਪਰਸਾਂ ਦਾ। ਅੱਜ ਜਸਨ ਦੁਆਰਾ ਜਾਣਾ ਚਾਹੁੰਦੇ ਹਾਂ ਜੀ?
ਹੁਣ ਮੈਂ ਜਾਣਾ ਚਾਹੁੰਦਾ ਤਾਂ ਨਹੀਂ ਜੀ, ਮੇਰੀ ਉਮਰ ਵੱਡੀ ਹੋ ਗਈ ਨਾ। ਮੇਰਾ ਮਿੱਤਰ ਹੈਗਾ ਉਹ, ਹਾਂਜੀ ਕੌਣ ਜੀ? ਇੱਥੇ ਰਹਿੰਦਾ, ਨਾਂ ਤਾਂ ਮੈਂ ਪੁੱਛਿਆ ਨਹੀਂ ਹੈਗਾ, ਉਹ ਪਾਕਿਸਤਾਨ ਦਾ ਉਸ ਇਲਾਕੇ ਦਾ। ਹਾਂਜੀ ਹਾਂਜੀ। ਉਹ ਮੈਨੂੰ ਕਹਿੰਦਾ ਮੇਰੇ ਨਾਲ ਚੱਲ ਹੁਣ ਜਾਣਾ ਹੁਣ। ਮੈਂ ਕਿਹਾ ਵੀ ਮੈਂ ਹੁਣ ਸਿਆਣਾ ਹੋ ਕੇ ਬਿਲਡ ਹੋ ਗਿਆ ਸੀ। ਹੁਣ ਜਹਾਜ਼ ਜਾਂਦੇ ਹੈਗੇ, ਗੱਡੀਆਂ ਜਾਂਦੇ, ਗੱਡੇ ਟ੍ਰੇਨ 'ਤੇ ਗੱਡੇ ਤਾਂ ਜਾਂਦੇ ਲੈ ਪੰਡਰਵਾ ਵੇਚਣ ਲੋਕ ਜਾਂਦੇ ਹੁੰਦੇ ਸੀ। ਹਾਂਜੀ ਗੱਡੀਆਂ ਦੇ ਤਾਂਗੇ ਵੀ ਸਾਡੇ ਪਿੰਡ ਦੇ ਜਾਂਦੇ, ਅਲੀ ਸ਼ੇਰ ਚਲਾਉਂਦਾ ਇੱਕ ਤਾਂਗਾ। ਹਾਂਜੀ ਇੱਕ ਗੰਗਾ ਰਾਮ ਕਹਿੰਦੇ ਹੁਣ ਖੜਿਆ ਉਹ ਚਲਾਉਂਦਾ। ਪਿਛਲੇ ਪਾਸੇ ਹੁੰਦੀਆਂ, ਹੁਣ ਤਾਂ ਬੱਕੀਆਂ ਨੀ ਤਾਕੀਆਂ, ਉਹ ਪਿੱਛੇ ਬੰਦਾ ਚੜ੍ਹਦਾ ਹੁੰਦਾ। ਚਲੋ ਬੱਸਾਂ ਤਾਕੀਆਂ ਪਿੱਛੇ ਹੁੰਦੀਆਂ ਸੀ, ਪਿੱਛੇ ਚੜ੍ਹਨਾ, ਪਿੱਛੇ ਚੜ੍ਹਨ ਬਗਾਨ ਨੂੰ ਏਦਾਂ ਤੁਰ ਜਾਣ। ਕਈ ਬੱਸਾਂ ਨੀ ਬੈਠੇ, ਬੱਸ ਬੈਠੇ ਉਦੋਂ ਬੱਸ ਵਿੱਚ ਬੈਠੇ ਸੀ ਉਸ ਟਾਈਮ? ਮੈਂ ਬੜੀ ਸਾਡੇ ਪਿੰਡ ਦੇ ਬੱਸ ਦਿਲਬਾਗ ਸਿੰਘ ਦੀਆਂ ਬੱਸਾਂ ਸੀਗੀਆਂ, ਕਰਤਾਰ ਸਿੰਘ ਹੋਣਾਂ ਦੀਆਂ। ਅੱਛਾ ਜੀ। ਇੱਕ ਹੋਰ ਹੁੰਦਾ ਉਹਦਾ ਨਾਂ ਮੈਨੂੰ ਭੁੱਲ ਜਾਂਦਾ ਕਈ ਵਾਰੀ, ਉਹਦਾ ਚਾਰ ਬੰਦੇ ਸੀ ਜਿਹਨਾਂ ਨੇ ਬਹੁਤ ਬੱਸ ਕੇਰ ਸੁਣ ਸੀ, ਇੱਕ ਨਾਂ। ਹਾਂਜੀ ਇੱਕ ਦਾ ਨਾਂ ਹੋਰ ਸੀ ਉਹ ਭੁੱਲ ਜਾਂਦਾ, ਚੰਮਾ ਦਾ ਘਰ ਚੱਲ ਸੀ ਉਹਨਾਂ ਦੀ। ਹਾਂਜੀ ਹਾਂਜੀ ਉਹਨਾਂ ਦਾ ਸੀ ਗੱਡੀਆਂ ਚਾਰ ਪੰਜ। ਅੱਛਾ ਅੱਛਾ। ਸਾਡੇ ਪਿੰਡ ਦੇ ਬਹੁਤ ਡਰਾਈਵਰ ਸੀ, ਸਿਰਾ ਜਿਹੜੇ ਚਿੱਕੇ ਦੇ ਬੰਦੇ ਇਹਨਾਂ ਦੀਆਂ ਸੀ ਜ਼ਿਆਦਾ, ਚਿੱਕੇ ਦੇ ਚਿੱਕੇ ਦੀਆਂ। ਆਹ ਸੁੱਜੂ ਹੁੰਦੇ ਸੀ, ਦਿਲਵਾਕ ਸੋਹਣੀ। ਹਾਂਜੀ ਹਾਂਜੀ ਭੌਰੇ ਦੇ ਸੀ। ਹਾਂਜੀ ਇੱਦਾਂ ਮੈਂ ਰੌਲੇ ਤੋਂ ਪਹਿਲਾਂ ਡੇਢ ਕੁ ਸਾਲ ਪਹਿਲਾਂ ਇੱਥੇ ਆਇਆ ਆਪਣੇ ਇੰਡੀਆ, ਇੱਥੇ ਸਾਡੀ ਮਾਈ ਦੇ ਪੇਕੇ ਵੀ ਸੀ, ਪਡੋਰੀ ਪਡੋਰੀ ਦੇ ਮਾਤਾ ਪੇਕੇ ਸੀ। ਅੱਛਾ ਜੀ। ਉੱਥੇ ਉਹ ਉੱਥੇ ਬਾਅਦ 'ਚ ਵੀ ਸਾਡੇ ਨਾਲੇ ਪਿੰਡ ਸੀ, ਇਹ ਮਾਂ ਬਾਪ ਸਾਡੇ ਜਿਹੜੇ ਨਾਨੀ ਨਾਨਾ ਸੀ ਇੱਥੇ ਰਹਿੰਦੇ। ਕਿਹੜਾ ਪਿੰਡ ਸੀ ਉੱਥੇ ਲਾਗੇ? ਬਾਹਰ 'ਚ ਦਸ ਚੱਕ ਸੀ ਉਹ ਦਸ ਚੱਕ ਤੋਂ ਸੀਗੇ, ਦਸ ਚੱਕ ਦੇ ਮਾਮਾ ਮੇਜਰ ਸਾਹਿਬ ਸੀ ਸਾਡਾ ਇੱਕ। ਹਾਂਜੀ ਇੱਕ ਡੀ ਆਰ ਪੰਜਾਬ ਦਾ ਮੇਜਰ ਕਰਤਾਰ ਸਿੰਘ, ਖੋਲੇ ਕਿੰਗੀਆਂ ਜ਼ਮੀਨਾਂ। ਇੱਕ ਦੋ ਮਾਮੇ ਸਾਡੇ ਇੰਗਲੈਂਡ ਸੀ ਗਏ, ਉਹ ਪਿਆਰਾ ਸਿੰਘ ਅਤੇ ਦਿਦਾਰ ਸਿੰਘ। ਹਾਂਜੀ ਅਤੇ ਇੱਦਾਂ ਅਸੀਂ ਫਿਰ ਮੈਂ ਇਹਨਾਂ ਨੂੰ ਮੈਂ ਨਾਲ ਇੱਥੇ ਆਪਣੀ ਨਾਨੀ ਨਾਨੀ ਮਾਂ ਸਾਡੀ ਲੈ ਕੇ ਨਿਜਰਾ ਪਡੋਰੀ ਆਉਣਾ। ਨਿਜਰਾ ਦੀ ਸਾਡੀ ਭੂਆ ਵੀ ਸੀ ਥਲੇ, ਉੱਥੇ ਵੀ ਆਉਂਦੇ, ਉੱਥੇ ਵੀ ਆਏ ਹਾਂ। ਹਾਂਜੀ ਫਿਰ ਸਾਡਾ ਇੱਕ ਭਰਾ ਹੋਇਆ ਕੰਘੀ ਫੁੱਲ ਇਹਦੇ ਕੋਲ ਪੈਂਦਾ, ਉਦੋਂ ਇਹ ਨਹੀਂ ਪਤਾ ਸੀ ਪੱਕੇ ਇੱਥੇ ਆਏ। ਹਾਂ ਨਹੀਂ ਇਸ ਗੱਲ ਦਾ ਕਿੱਥੇ, ਮਿਲ ਮੁੜ ਕੇ ਸਾਰੇ ਲਖਪਰਸਾਨੀ ਸਾਡੀ ਮਾਈ ਦੇ ਨਾਨਕੇ ਸੀ, ਇੱਕ ਮਾਸੀਆਂ ਸੀ, ਉਹਨਾਂ ਸਾਰਿਆਂ ਨੂੰ ਮਿਲ ਕੇ ਫਿਰ ਅਸੀਂ ਜਾਂਦੇ ਰਹੇ ਹਾਂ ਰੌਲੇ ਪਹਿਲਾਂ ਦੋ ਤਿੰਨ ਸਾਲ ਪਹਿਲਾਂ ਦੀ ਗੱਲ ਵਾ। ਅੱਛਾ। ਪਾਕਿਸਤਾਨ ਅਤੇ ਇੰਡੀਆ ਬਣਿਆ, ਹਾਂਜੀ ਰੌਲੇ ਸ਼ੁਰੂ ਹੋਏ ਆ, ਅਤੇ ਜਿਹਨੂੰ ਕਈ ਲੋਕ ਯਾੜੇ ਕਹਿੰਦੇ ਆ, ਹਾਂਜੀ ਉਹ ਤੈਨੂੰ ਕਿਸ ਤਰ੍ਹਾਂ ਪਤਾ ਲੱਗਾ? ਦੇਖੋ ਜੀ ਜਦ ਜਿਹੜਾ ਰੌਲਾ ਪਿਆ ਨਾ ਉੱਧਰ, ਫਿਰ ਲੋਕ ਪਹਿਲਾਂ ਸਭ ਤੋਂ ਜ਼ਿਆਦਾ ਅੰਮ੍ਰਿਤਸਰ ਅਤੇ ਲਾਹੌਰ 'ਚ ਵੀ ਬੰਦੇ ਮਾਰਨੇ ਮੂਰਨੇ ਸ਼ੁਰੂ ਕੀਤੇ। ਸਾਡੇ ਪਿੰਡ ਦਾ ਇੱਕ ਬੰਦਾ ਸੀ, ਉਹਦਾ ਨਾਂ ਜਗਿੰਦਰ ਸਿੰਘ ਸੀ, ਹਾਂਜੀ ਉਹਦਾ ਮੁੰਡਾ ਮੁਸਫਰ ਵਿਆਹੁਣ ਆਇਆ ਉਹਦੇ ਸਾਰੇ ਬਜ਼ੁਰਗ ਵੀ ਆਏ। ਅੱਛਾ ਜੀ। ਲਾਹੌਰ 'ਚ ਉਹਦਾ ਨਿਕਲਿਆ ਅੰਮ੍ਰਿਤਸਰ ਆ ਕੇ, ਉਹਨੂੰ ਸਾਡੀ ਬੱਸਾਂ 'ਤੇ ਘਰ ਘੇਰ ਲਈਆਂ। ਤੁਹਾਡੇ ਮਤਲਬ ਵੀ ਵਿਆਹੁਣ ਆਏ ਕਿੱਧਰੋਂ ਤੁਹਾਡੇ ਇੱਥੋਂ ਪਿੰਡੋਂ ਵਿਆਹੁਣ? ਅੱਠੋਂ ਅਸ਼ਟਕੋਂ ਆਏ ਸੀ ਵਿਆਹੁਣ, ਮੁਸਫਰ ਬੰਗੇ ਦੇ ਕੋਲ ਪੈਂਦੇ ਇੱਥੇ। ਅੱਛਾ। ਉੱਥੋਂ ਆਪਣੇ ਇੰਡੀਆ ਵਾਲੇ ਪਾਸੇ ਵਿਆਹੁਣ ਆਏ? ਆਹੋ ਇੱਥੇ ਇੰਡੀਆ ਦੇ ਹੈਗਾ ਮੁਸਫਰ ਬੰਗੇ ਦੇ ਕੋਲ। ਹਾਂਜੀ ਹਾਂਜੀ। ਕਿੰਨੇ ਦਿਨ ਪਹਿਲਾਂ ਦੀ ਗੱਲ ਹੈ 47 ਦੀ? ਇਹ ਤਾਂ ਜੀ ਥੋੜ੍ਹੇ ਚਿਰ ਪਹਿਲਾਂ ਦੀ ਗੱਲ ਵਾ, ਰੌਲਾ ਉੱਧਰ ਪੈਣ ਲੱਗ ਪਿਆ ਤਾਂ ਬਣ ਬਣਾ। ਹਾਂਜੀ। ਫਿਰ ਅਸੀਂ ਬਜ਼ੁਰਗ ਸਾਡੇ ਤਿੰਨ ਚਾਰ ਦਿਨ ਹੀ ਦੇਰੇ ਰਹਿ ਗਏ, ਅਸੀਂ ਕਿਹਾ ਮਰ ਮਾਰ ਸਟੇ ਫਿਰ ਲਾਹੌਰ 'ਚ ਕਿਸੇ ਨੇ ਜਪਰੇ ਬੰਦੇ ਮੁੜ ਕੇ ਨਾ ਜਗਾਏ। ਹਾਂਜੀ। ਇਹਨੀ ਫਿਰ ਇਹਦੇ ਘੁੰਮ ਕੇ ਫਿਰੋਜ਼ਪੁਰ ਦੀ ਫਾਜ਼ਿਲ ਕੇ ਫਲਦੀ, ਉਹਦੇ ਘੁੰਮ ਕੇ ਉੱਪਰ ਉੱਪਰ ਜਾ ਕੇ ਜਾਣ ਦੇ ਦਿਲਵਾਗ ਦੇ ਭਰਾ। ਹਾਂਜੀ। ਉਹਨੇ ਫਿਰ ਘੁੰਮ ਕੇ ਉੱਪਰ ਤੋਂ ਲਗਾਇਆ, ਚੌਥੇ ਦਿਨ ਫਿਰ ਵਾਜਾ ਵੱਜਿਆ ਪਿੰਡ ਜਾ ਕੇ, ਬਹਿ ਕੇ ਠੀਕ ਆ ਗਿਆ ਪੰਜ ਸੱਤ ਬੰਦੇ ਸਾਡੇ ਤਾਂ ਬਾ ਤਾਇਆ ਸਾਡਾ ਰਾਜਾ ਸਾਡਾ ਪੀ ਸੀ, ਅਤੇ ਹੋਰ ਪਿੰਡ ਦੇ ਬੰਦੇ ਬਹੁਤ ਸੀ, ਮਸ਼ਹੂਰ ਬੰਦਾ ਸੀ ਜਿਹਦੇ ਵਿਆਹੁਣ ਆਇਆ ਸੀ, ਮਿਲ ਦਾ ਮਾਲ ਫਗਵਾੜੀ ਕੱਪੜਾ ਮਿਲ ਲਓ ਉਹਦਾ ਅਫਸਰ ਸੀ ਉਹ। ਜਿਹੜੇ ਤੁਹਾਡਾ ਕਹਿਣਾ ਮਤਲਬ ਜਦੋਂ ਬਾਹਲਾ ਰੌਲਾ ਰੱਪਾ ਲਾਹੌਰ ਅਤੇ ਅੰਮ੍ਰਿਤਸਰ 'ਚ ਪਿਆ, ਉਸ ਵੇਲੇ ਪਿਆ ਜੀ ਜਦ ਦੀ ਗੱਲ ਹੈ, ਅਤੇ ਤੁਹਾਡੇ ਬਜ਼ੁਰਗ ਆਪਣੇ ਘੁੰਮ ਕੇ ਗਏ, ਘੁੰਮ ਕੇ ਗਏ ਆਪਣੇ ਉੱਧਰ ਫੁਆੜੇ ਲਾਗੇ? ਆਹੋ ਫੁਆੜੇ ਉੱਪਰ ਤੋਂ ਆਏ ਸੀ ਘੁੰਮ ਕੇ, ਬੱਚੇ ਗਏ ਜਦ ਉੱਪਰ ਤੋਂ ਗਿਆ ਫਿਰ ਬਗਲ ਦੀ ਨਾ ਫਿਰ ਗਏ ਘਰ ਚੱਲ ਗਏ ਜੀ, ਉੱਥੋਂ ਮਖਾ ਦਾ ਰੌਲਾ ਹੈ ਲਾਹੌਰ 'ਚ ਦਾ। ਹਾਂਜੀ। ਜਾਂ ਇੱਥੇ ਆਪਣੇ ਅੰਮ੍ਰਿਤਸਰ ਦਾ ਇੱਕ ਪਾਸੇ ਇਹ ਆਪਣੇ ਜਦੋਂ ਫਿਰ ਵਿਆਹ ਕੇ ਵਾਪਸ ਆ ਗਏ, ਉਸ ਤੋਂ ਕਿੰਨੇ ਦਿਨਾਂ ਬਾਅਦ ਹੋਰ ਆਪਣੇ ਫਿਰ ਹੌਲੀ ਵਧਦਾ ਵਧਦਾ ਇੱਦਾਂ ਹੋਏ ਫਿਰ ਜੀ, ਜਿਹੜੇ ਪਿੰਡਾਂ 'ਚ ਲੋਕ ਹੁੰਦੇ ਸੀ ਘਰਾਂ 'ਚ ਪਿੰਡਾਂ 'ਚ ਜਦੋਂ ਕੰਮੀ ਕੁੰਮੀ, ਹਾਂਜੀ ਜਾਂ ਪਿੰਡਾਂ ਦੀਆਂ ਹੱਟੀਆਂ ਵੱਟੀਆਂ ਪਾਈਆਂ ਸੀ, ਹਾਂਜੀ ਹਾਂਜੀ ਹਾਂਜੀ, ਉਹ ਫਿਰ ਜਿਹੜੇ ਬੰਦੇ ਸੀਗੇ ਉਹ ਉੱਥੇ ਜੜ੍ਹਾਂ ਵਾਲੀ ਕੈਂਪ ਹਾਲੇ ਬਣਿਆ ਨਹੀਂ ਸੀ, ਉਹ ਜੜ੍ਹਾਂ ਵਾਲੀ ਮੰਡੀ ਬਹੁਤ ਵੱਡੀ ਸੀ। ਅੱਛਾ ਜੀ। ਉਹਦੇ ਵਿੱਚ ਫਿਰ ਸਾਰੇ ਬੰਦੇ ਜਿੰਨੇ ਵਾਲੇ ਪਿੰਡਾਂ ਦੇ ਸੀ ਨਾ ਮੁਸਲਮਾਨਾਂ ਦੇ ਪਿੰਡਾਂ 'ਚ ਜਿਹੜੇ ਸੀ ਉੱਥੇ ਆ ਗਏ, ਉਹਨੇ ਆ ਕੇ ਫਿਰ ਰੋਟੀ ਰਾਟੀ ਉੱਥੇ ਬਣਾਉਣੀ ਸ਼ੁਰੂ ਕਰਤੀ, ਥੋੜ੍ਹੇ ਦਿਨ ਹੋਏ ਬੰਦਾ ਬਹੁਤ ਸੀ ਹੁੰਦਾ।
ਜੜਾਂ ਵਾਲੀ ਮਤਲਬ ਇਕੱਠੇ ਹੋਣੇ ਸ਼ੁਰੂ ਇਕੱਠੇ ਹੋ ਗਏ ਉਹ ਪਿੰਡਿਆਂ ਦੇ ਬੰਦੇ ਸਾਡੇ ਨੀ ਜਿਹੜੇ ਇੱਕ ਪਿੰਡ 'ਚ ਦੋ ਘਰ ਆ ਕੋਈ ਚਾਰ ਘਰ ਸੀ ਜਿੱਦਾਂ ਹਾਂਜੀ ਹਾਂਜੀ ਉਹ ਫਿਰ ਇੱਥੇ ਆਉਣ ਲੱਗ ਪਿਆ ਆ ਕੇ ਨਾ ਫਿਰ ਜੀ ਇੱਥੇ ਇੱਦਾਂ ਹੋਈ ਵੀ ਉਹ ਨਹੀਂ ਬੰਦਿਆਂ ਨੇ ਪਤਾ ਕੀ ਕੀਤਾ ਉੱਧਰ ਫਿਰ ਉਹ ਬੰਦੇ ਮਾਰ ਮਾਰ ਕੇ ਨਹਿਰ ਸੁੱਟਣੇ ਸ਼ੁਰੂ ਕਰ ਦਿੱਤੇ ਆਪਣੇ ਜਿਹੜੇ ਜੜਾਂ ਵਾਲੇ ਕੈਂਪ 'ਚ ਬੰਦੇ ਆਏ ਸੀਗੇ ਉਹ ਵਿਚਾਰੇ ਉਹ ਬਿਲੇ ਗਏ ਸਾਡਾ ਤਾਂ ਨੁਕਸਾਨ ਨਹੀਂ ਲੀਨ ਵੀ ਹੋਇਆ ਅੱਛਾ ਉਹਨਾਂ ਨੂੰ ਕੀ ਨਵਾਰਿਆ ਜੀ ਇੱਥੇ ਇਹਨਾਂ ਦੀ ਤਾਂ ਪਤਾ ਲੱਗਾ ਸੀ ਵੀ ਇੱਥੇ ਪਿੰਡ ਫਿਰੋਜ਼ਪੁਰ ਇੱਥੇ ਕੋਈ ਗੱਡੀ ਗੁੱਡੀ ਵੱਡ ਵੱਡੀ ਸੀ ਜੀ ਉੱਧਰ ਤੋਂ ਫਿਰ ਪਾ ਗਿਆ ਕੰਮ ਜ਼ਿਆਦਾ ਕਿਹਨਾਂ ਵੱਡੀ ਗੱਡੀ ਜੀ ਆਪਣੇ ਪੰਜਾਬੀਆਂ ਨੇ ਵੱਡੀ ਸੀ ਮੁਸਲਮਾਨ ਕੋਲ ਵੱਡੇ ਹੋਊਗਾ ਗੱਡੀ ਗੁੱਡੀ ਦਾ ਚੱਕਰ ਜਿਹਾ ਚੱਲਦਾ ਇੱਥੇ ਇਹ ਜਾ ਕੇ ਅਤੇ ਉੱਧਰ ਜਿਹੜਾ ਜੜਾਂ ਲੱਗ ਗਏ ਕੈਂਪ ਲੱਗਾ ਸੀਗਾ ਉਹਦਾ ਨੁਕਸਾਨ ਫਿਰ ਬਚਾਇਆ ਨਹੀਂ ਬਹੁਤ ਪਹਿਲਾਂ ਉਹਦਾ ਨੁਕਸਾਨ ਆਪਣੇ ਪਰ ਸਾਡੇ ਪਿੰਡਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਜੀ ਕੋਈ ਐਡਾ ਤੁਸੀਂ ਫਿਰ ਕਿਸ ਤਰ੍ਹਾਂ ਉਦੋਂ ਤੁਰੇ ਆਪਣੇ ਮਾਮਾ ਸਾਡੇ ਦੱਸਿਆ ਮੇਜਰ ਸਾਹਿਬ ਸੀ ਹਾਂਜੀ ਉਹ ਫਿਰ ਸਾਨੂੰ ਆਪਣੇ ਸਾਰਿਆਂ ਘਰਾਂ 'ਚ ਕਹਿ ਕੇ ਗਿਆ ਬੰਦਾ ਭੇਜ ਕੇ ਵੀ ਮੈਂ ਫਲਾਣੀ ਦੀ ਨੂੰ ਗੱਡੀਆਂ ਆਉਣੀਆਂ ਤੁਸੀਂ ਸਾਰੇ ਟੱਬਰ ਆ ਜਾਓ ਜਿੰਨੇ ਆਪਣੇ ਨਿਆਣੇ ਮੇਰੇ ਤਾਏ ਦੇ ਵੀ ਕੁੜੀਆਂ ਸੀ ਕੁਛ ਨਿਆਣੇ ਅਸੀਂ ਸੀ ਉਹ ਪਿੰਡ 'ਚ ਕੋਈ ਬਰਾਦਰੀ ਦਾ ਨਹੀਂ ਕਿਹਾ ਵੀ ਜਿਹੜਾ ਮਰਜ਼ੀ ਆ ਸਕਦਾ ਦੋ ਦੋ ਟੱਬਰ ਦੇ ਘਰ ਕੁੜੀਆਂ ਕਤਰੀਆਂ ਕੋਈ ਲੈ ਕੇ ਆ ਕੋਈ ਦੋ ਘਰ ਦੇ ਸਿਰੇ ਹੁਣ ਕਿਹਾ ਪਿੰਡ ਆਪਣੇ 10 ਚੱਕ ਸਾਹ ਪਿੰਡ ਹਾਂਜੀ ਉੱਥੇ ਹੁਣ ਕਿਹਾ ਵੀ ਪਿੰਡ ਢਿਡੋਰਾ ਦੇ ਕੇ ਕਿਹਾ ਮੈਂ ਆਪਣੇ ਮਾਸੀਆਂ ਮੂਸੀਆਂ ਸਾਡੀਆਂ ਜਿੰਨੀਆਂ ਸੀ ਹਾਂਜੀ ਸਭ ਆ ਗਈਆਂ ਫਿਰ ਇੱਥੇ ਜੰਡੂ ਸਿੰਘ ਸਾਡਾ ਮਾਸਟਰਾਂ ਦੇ ਇਹਨਾਂ ਦਾ ਜਿਹੜਾ ਚੱਠਿਆਂ ਦਾ ਹੈਗਾ ਨਾਨਾ ਸੀ ਹਾਂਜੀ ਹਾਂਜੀ ਉਹ ਮਾਸੀ ਸੀ ਸਾਡੀ ਘਰ ਹਾਂਜੀ ਉਹ ਸਾਰੇ ਬੰਦੇ ਸਾਰੇ ਉਹਨੂੰ ਸੱਦ ਕੇ ਲਿਆ ਕੇ ਸਾਰੇ ਇੱਧਰ ਮਾਰ ਚੱਕ ਕੇ ਲਿਆ ਕੇ ਗੱਡੀਆਂ ਉਹਨੇ ਟਰੱਕਾਂ ਦੇ ਫੌਜੀ ਟਰੱਕਾਂ ਸੀ ਹਾਂਜੀ ਲਿਆ ਅਤੇ ਬੜੇ ਭਾਗਾਂ ਵਾਲੇ ਆ ਕਿੰਨਾ ਨੁਕਸਾਨ ਹੋਇਆ ਉੱਧਰ ਬਸ ਜੋ ਹਿਸਾਬ ਵਿਗੜੇ ਗਿਆ ਜੀ ਸਾਡਾ ਤਾਂ ਕੋਈ ਲੱਗਿਆ ਹੀ ਨਹੀਂ ਪੈਸੇ ਪੂਸੇ ਨਹੀਂ ਕੁਛ ਕੁਛ ਪੈਸੇ ਨਿਕਲ ਸੁੱਕੜ ਸਭ ਉੱਧਰ ਗਿਆ ਬੜਾ ਘਰ ਬਹੁਤ ਵਧੀਆ ਸਾਡੇ 5 ਘਰ ਤੋਂ ਬਹੁਤ ਵੱਡੇ ਵੱਡੇ ਇੱਕ ਮਾਹੌਲ ਦਾ ਸਰਦਾਰ ਸੀ ਦੋ ਘਰ ਹਾਂਜੀ ਇੱਕ ਸਾਡਾ ਕਈ ਨਾ ਲਖਵੀਰ ਸੋਹਣਾ ਦਿਲਬਾਗ ਉਹਨਾਂ ਦਾ ਸੋਹਣਾ ਬਣ ਗਿਆ ਸਾ ਅੱਛਾ ਸੀ ਲੰਬੜਦਾਰ ਸੀ ਭਰਮ ਜਿਹਾ ਉਹਦਾ ਇਹ 5-7 ਘਰ ਤੋਂ ਬਹੁਤ ਤਕੜੇ ਘਰ ਕੋਠੀਆਂ ਦੇ ਨਹੀਂ ਹੁੰਦੀਆਂ ਦਰ ਉੱਦਾਂ ਅੱਗੇ ਪੁਰਾਣੇ ਹੋਰ ਤਰ੍ਹਾਂ ਘਰ ਬਣਦੇ ਹੁੰਦੇ ਉੱਦਾਂ ਦੇ ਸੀ ਬੜੇ ਬੜੇ ਦਲਾਨ ਪਿੱਛੇ ਕੋਠੜੀਆਂ ਪੂਰੇ ਦਲਾਨ ਮੋਰੇ ਬਰਾਂਡੇ ਇੱਦਾਂ ਜਦੋਂ ਪਿੰਡੋਂ ਤੁਰੇ ਤੁਸੀਂ ਉੱਥੋਂ ਆਪਣੇ ਆਪਣੇ ਲਾਲਪੁਰ ਦੇ ਲਾਗੇ ਹੋ ਅਤੇ 12 ਮੀਲ ਹੋ ਰਹੇ ਸਰ ਲਿਆਲਪੁਰ ਹਾਂਜੀ 12 ਮੀਲ ਵਾਲੇ ਪਾਸੇ ਪੱਕੀ ਦੇ ਉੱਤੇ ਸਾਹਮਣੇ ਪੱਕੀ ਦੇ ਉੱਤੇ ਅਤੇ ਸਾਈਂ ਦੀ ਖੂਹੀ ਸੀ ਨਾਲ ਸਾਈਂ ਦੀ ਖੂਹੀ ਮੁਸਲਮਾਨ ਵੀਰਾਂ ਨੇ ਕਿਹਾ ਸੀ ਨਾ ਜਾਓ ਮੁਸਲਮਾਨ ਹੈ ਹੀ ਨਹੀਂ ਸੀ ਸਾਡੇ ਦਾ ਉਦੋਂ ਤੇ ਪੰਜ ਜਿਹੜੇ ਆਪਣੇ ਦੂਜੇ ਕਾਮੀ ਸੀਗੇ ਉਹਨਾਂ ਨੇ ਕਿਹਾ ਕਮੀਆਂ ਦਾ ਵਿਚਾਰੇ ਤਾਂ ਰੁੰਦੇ ਸਨ ਤੋਰ ਕੇ ਤਾਂ ਸਾਡੇ ਪਿੰਡ ਜਿੰਨੇ ਵੀ ਸੀ ਕਮੀ ਤਾਂ ਸਾਡੇ ਪਿਆਰ ਇੰਨਾ ਸਾ ਵੀ ਇੱਕ ਦੂਜੇ ਸਾਹਿਬ ਜੀ ਦੇ ਜੇ ਉਹਨੇ ਆਉਣਾ ਸਾਡੇ ਲੱਕੜੀ ਪਾਉਣ ਖਾਧੀ ਕੁਝ ਕਿਤੇ ਪੀਲਣੇ ਜੇ ਕਿਸੇ ਉੱਥੇ ਰੋਟੀਆਂ ਖਾਣੀ ਉੱਥੇ ਗਲਾਸ ਪੀਣੀ ਉੱਥੇ ਅਤੇ ਉਹਨਾਂ ਨੇ ਆਪਣੇ ਵੀ ਬੜਾ ਮਹਿਸੂਸ ਕੀਤਾ ਬਹੁਤ ਸਾਰੇ ਦੁਖੀ ਹੋਏ ਸਾਡੇ 'ਚ ਪਿਛੜਨੇ ਤਾਂ ਇੱਥੇ ਮਗਰੋਂ ਵੀ ਆਇਆ ਇੱਥੇ ਉਹ ਜਿਹੜਾ ਰਵਿੰਦਰ ਸਿੰਘ ਮੁੰਡਾ ਖੁਸ਼ੀ ਆ ਹਾਂਜੀ ਉਹ ਸਾਨੂੰ ਇੱਥੇ ਮਿਲਣ ਵੀ ਆਇਆ ਦਿਲਵਾਸ ਮੀਡੀਆ ਮਿਲਣ ਵੀ ਤੁਹਾਨੂੰ ਆਇਆ ਹਾਂਜੀ ਇੱਕ ਫੁਵਾੜੇ ਦਾ ਉਹਦੇ ਸਹੁਰੇ ਉਹ ਵੀ ਆਇਆ ਸਾ ਉਹਦਾ ਨਾਂ ਭੁੱਲ ਜਾਂਦੇ ਮੈਨੂੰ ਭੁੱਲਣ ਲੱਗ ਪਏ ਉਹ ਫਿਰ ਉਹ ਵੀ ਆਇਆ ਸਾ ਫੁਵਾੜੇ ਸਾਡੇ ਪਿੰਡ ਆਇਆ ਉੱਥੇ ਲਗੇਰੀ ਗਿਆ ਸਾਡੇ ਪਿੰਡ ਲਗੇਰੀ ਆ ਇੱਥੇ ਆਪਣਾ ਪਿੰਡ ਕਿਹੜਾ ਵੀ ਦੱਸੋ ਸੋਤਰ ਇੱਥੇ ਕਿਹੜਾ ਪਿੰਡ ਆਪਣੇ ਮੇਰਾ ਇੱਥੇ ਚੱਕ ਬਿਣਗਾ ਬਾਬਿਆਂ ਦਾ ਸਭ ਪਹਿਲਾਂ ਇੱਥੇ ਚੱਕ ਬਿਣਗਾ ਬਾਬਿਆਂ ਦਾ ਪਿੰਡ ਹੈ ਛੋਟੀ ਜ਼ਮੀਨ ਸੀ ਫਿਰ ਜੇ ਪਾਕਿਸਤਾਨ ਨੂੰ ਆਏ ਫਿਰ ਨਾਲ ਢਟੂਹਾ ਪਿੰਡ ਆ ਲਗੇਰੀ ਹਾਂਜੀ ਇਹਨਾਂ ਸਾਡੀ ਜ਼ਮੀਨ ਪੈ ਗਈ ਟਹਾਂ ਇੱਕ ਵਿਚਾਲੇ ਜਿੱਥੇ ਵੱਡਾ ਬਣਿਆ ਸਕੂਲ ਕਾਲਜ ਕੂਲਜ ਹਾਂਜੀ ਕੋਈ ਨੇੜੇ ਤੱਕ ਜ਼ਮੀਨ ਪੂਰੀ ਮਿਲ ਗਈ ਕਿ ਨਹੀਂ ਜ਼ਮੀਨ ਤਾਂ ਜੀ ਛੇ ਕੇ ਧਰਦੇ ਉੱਠ ਜਾਂਦੇ ਸੀ 2.5 ਮੇਰੇ ਪਿੱਛੇ ਨਾ ਸਾਡੇ 40-40 ਘਰ ਹੁੰਦੇ 25 ਖੇਤ ਹੁੰਦੇ ਸੀ ਹਾਂਜੀ ਅਤੇ ਸਾਨੂੰ ਫਿਰ 36-40 ਦੇ ਮਿਲੇ ਆ 6 ਘਰ ਮੈਂ ਧਰਦੇ ਹੋ ਖੇਤ ਮਗਰ ਉੱਡ ਗਈ ਹਾਂਜੀ ਅਤੇ ਪੂਰੀ ਜ਼ਮੀਨ ਨਹੀਂ ਮਿਲੀ ਪੂਰੀ ਕਿੱਥੇ ਸਾਡੇ ਜਿਹੜੇ ਸਰਦਾਰ ਸੀ ਮਾਹੌਲ ਦੇ ਉਹ 64 'ਚ ਸੀਗੇ ਜੀ ਉੱਥੇ ਬਾਹਰ ਪਿਓ ਉਹਨਾਂ ਦੇ 20 ਰੁਪਏ ਸੀ ਹਾਂਜੀ ਹਾਂਜੀ ਉਹਨਾਂ ਨੂੰ 140-150 ਖੇਤ ਮਿਲੇ ਸਾਰੇ ਇੰਨੇ ਅਤੇ ਇਹ ਦੱਸੋ ਅੰਕਲ ਜੀ ਤੁਹਾਨੂੰ ਕਦੇ ਆਪਣਾ ਬਚਪਨ ਯਾਦ ਆਉਂਦਾ ਵੀ ਜਾਣ ਨੂੰ ਪਿੰਡ ਜਿੱਥੇ ਜਨਮ ਨਹੀਂ ਜਾਣ ਉੱਥੇ ਉਹ ਤਾਂ ਯਾਦ ਤਾਂ ਜੀ ਆਉਂਦਾ ਸੀ ਉਹ ਕੰਮ ਦੇ ਭੰਨਿਓ ਸੀ ਬੰਦੇ ਸੀ ਕੰਮ ਕੁੰਮ ਕਰਨ ਵਾਲੇ ਬੰਦੇ ਮੰਨਣ ਗੰਨੇ ਜਿਹੜੇ ਕਦੇ ਕੁਛ ਕਰ ਆਪਣਾ ਗੁਜ਼ਾਰਾ ਚੰਗਾ ਚਲਾ ਲਿਆ ਸੀ ਹੁਣ ਜਾਣ ਦਿਲ ਕਰਦਾ ਪਿੰਡ ਕਿ ਨਹੀਂ ਆਪਣੇ ਇੱਥੇ ਹੁਣ ਪਿੰਡ ਨਹੀਂ ਉੱਥੇ ਆਪਣੇ ਪਾਕਿਸਤਾਨ 'ਚ ਪਾਕਿਸਤਾਨ ਤਾਂ ਜੀ ਮੇਰੀ ਉਮਰ ਵੱਡੀ ਉਹ ਮੈਨੂੰ ਕਹਿੰਦਾ ਮੇਰਾ ਮਿੱਤਰ ਇੱਥੇ ਹੈਗਾ ਉਹ ਰੇਲਵੇ ਦਾ ਡਰਾਈਵਰ ਸੀ ਹਾਂਜੀ ਜੋ ਵੀ ਮੈਨੂੰ ਮਿਲਦਾ ਉਹ ਲੈਲਪੁਰ ਦੇ ਰਹਿਣ ਵਾਲਾ ਕਹਿੰਦਾ ਜਾਣਾ ਮੈਂ ਖੜੇ ਕਿੰਨੀ ਤਰੀਕ ਮੈਨੂੰ ਮੈਂ ਕਹਿੰਦਾ ਚੱਲ ਮੈਂ ਉਹਨੂੰ ਕਿਹਾ ਵੀ ਦੇਖ ਵੀ ਤੂੰ ਮੇਰਾ ਮਿੱਤਰ ਤਾਂ ਹੈਗਾ ਕੀ ਪਤਾ ਹੁੰਦਾ ਵੀ ਰਾਹ 'ਚ ਮੈਂ ਬਿਰਧ ਹੋਇਆ ਸੀ ਮਰਜ਼ ਮੰਗਾ ਤਿੰਨ ਬਿਪਤਾ ਹੋਊਗੀ ਅਤੇ ਮੈਂ ਉਹ ਸਿਆਣਾ ਜ਼ਿਆਦਾ ਹੋ ਗਿਆ ਇਹ ਗੱਲ ਮੈਨੂੰ ਕਹੀ ਸੀ ਅਤੇ ਉਹ ਮੈਨੂੰ ਫਿਰ ਵੀ ਖੜੇ ਪੈਂਦਾ ਕਈ ਵਾਰ ਚੱਲੀ ਹਾਲੇ ਜਾਣਾ ਲਿਆ ਟਿਕਟ
ਦੱਸਵਾਂ ਤਾਂ ਕਿ ਕਿਹੜੇ ਉਦੋਂ ਪਾਕਿਸਤਾਨ 'ਚ ਪਹਿਲਾਂ ਸੀ ਦਿਨ ਸੀਗੇ ਮਾਹੌਲ 47 ਤੋਂ ਪਹਿਲਾਂ ਦੇ ਆਪਣੇ ਮੁਸਲਮਾਨ ਵੀਰਾਂ ਦੇ ਨਾਲ ਬਹੁਤ ਬਹੁਤ ਪਿਆਰ ਸੀ ਜੀ। ਅੱਜ ਤਾਂ ਅੱਜ ਉਹੀ ਗੱਲ ਤੁਹਾਨੂੰ ਦੱਸਦੇ ਹੋਰ ਇੱਕੋ ਵੀ ਸਾਡੇ ਬੋਲਦਾ ਵੀ ਰੋੜਾ ਆ ਗਿਆ ਸਾ ਬਜ਼ੁਰਗ ਭਰਾ ਬੋਲਦਾ ਦੇ ਕੀ ਰੋੜਾ ਕੀ ਕਹਿੰਦਾ ਮੂੰਹ ਖੁਰ ਗੱਲ ਆਪਾਂ ਦਾ ਮੂੰਹ ਅੱਛਾ ਅੱਛਾ ਉਹ ਆ ਗਿਆ ਉਹ ਸਾਰੇ ਦੇਖ ਲੈ ਮੁਹੰਮਦ ਵਾਲੇ ਤੋਂ 20-22 ਫੜੇ ਲੈ ਕੇ ਸਾਡੀ ਸਾਰੀ ਕਣਕ ਅੱਗ ਗਏ ਆ ਮੁਸਲਮਾਨ ਵੀਰ ਮੁਸਲਮਾਨ ਉਹ ਸੀਗੇ ਕੋਈ ਸਾਡੇ ਮੁਸਲਮਾਨ ਹੁੰਦੇ ਸੀ ਉਹ ਤੁਹਾਡੇ ਬਹੁਤ ਬਿਮਾਰ ਹੋ ਗਏ ਉਹ ਸਾਡੀ ਕਣਕ ਸਾਰੀ ਗਾਹ ਗਾ ਜੀ ਮੁਹੰਮਦ ਵਾਲਿਆਂ ਸਾਰੇ ਮੌਸਮ ਵੀ ਰਾਜ ਤੁਹਾਡੀ ਕਣਕ ਗਾਈ ਹਾਂ ਸਾਰੀ ਕਣਕ ਗਾ ਗਈ ਦੈਨ ਵੀ ਬਹੁਤ ਚੰਗਾ ਸਵਾਦ ਪਿਆ ਜੀ ਉਹਨੂੰ ਕਿਹਾ ਵੀ ਤੁਸੀਂ ਵੀ ਹੁਣ ਸਾਡਾ ਰੋਟੀ ਚੋਂ ਕਹਿੰਦੇ ਜੀ ਸਾਨੂੰ ਬੱਕਰੇ 2 ਦੇ ਦਿਓ ਹਾਂਜੀ ਆਟਾ ਦੇ ਦਿਓ ਬੁਰੀ ਸਾਡੀ ਗਾਹ ਕੇ ਗਏ ਹੈ ਟੁੱਡੀ ਆਲਾ ਇੱਕ ਸੀਗਾ ਮੁਹੰਮਦ ਆਲਾ ਹਾਂਜੀ ਇੱਕ ਹੈਗਾ ਖਾਨੂ ਆਲਾ ਹਾਂਜੀ ਇੱਕ ਜਿੱਥੇ ਘੋੜੀਆਂ ਅਸਤਬਲ ਸੀ ਉੱਥੇ ਸੀਗਾ 5-6 ਪਿੰਡ ਉਹਨਾਂ ਦੇ ਲੈਲਪੁਰ ਦੇ ਬੁਰੇ ਗੱਬੇ 'ਚ ਪੈਂਦੇ ਸੀ ਅੱਛਾ ਲੈਲਪੁਰ ਅੱਜ ਵੀ ਉੱਥੇ ਹੋਣਗੇ ਉਹਨਾਂ ਨੂੰ ਤੁਹਾਡੀ ਵੀਡੀਓ ਦਿਖਾਉਣਾਂਗੇ ਜੀ ਹਾਂਜੀ ਤੁਹਾਡੇ ਦੇਖਣਗੇ ਤਾਂ ਉਹਨਾਂ ਪਰਿਵਾਰਾਂ ਨੇ ਤੁਹਾਡੀ ਇੰਨੀ ਹੈਲਪ ਕੀਤੀ ਤੁਹਾਡੇ ਪਸ਼ੂ ਬਿਮਾਰ ਹੋਏ ਤਾਂ ਇੱਦਾਂ ਸਾਡਾ ਬਹੁਤ ਪਿਆਰ ਸੀ ਜੀ ਕੋਈ ਇੱਦਾਂ ਦੀ ਗੱਲ ਹੀ ਨਹੀਂ ਸੀ ਕਈ ਵਾਰ ਉਹਨਾਂ ਤੂੜੀ ਤਾੜੀ ਨੂੰ ਸੱਤ ਲੈ ਲੈਣੀ ਲੈ ਲੈਣੀ ਉਹ ਨਹੀਂ ਸਾਨੂੰ ਵੀ ਦੇ ਲੈਣਾ ਕਈ ਕੁਛ ਇੱਦਾਂ ਇੱਦਾਂ ਕੋਈ ਗੱਲ ਹੀ ਨਹੀਂ ਜਾਂ ਹੁਣ ਆਏ ਆ ਸਾਡੇ ਵੇਲਣੇ ਬੋਲਣੇ ਉਹਨਾਂ ਨੂੰ ਦੇ ਦਿੱਤੇ ਅਸੀਂ ਪਹਿਲੇ ਚੁਕਾ ਤੇ ਲੈ ਜਾਓ ਬਈ ਮੰਜਾਂ ਵੀ ਦੇ ਦਿੱਤੀਆਂ ਸਾਡੇ ਬਜ਼ੁਰਗਾਂ ਪਹਿਲਾਂ ਹੀ ਫਿਰ ਖਾਲੀ ਆਏ ਇੱਧਰ ਨੂੰ ਫਿਰ ਬਈਆਂ ਮੁੰਝਾਂ ਕੋਈ ਲਿਆਏ ਨਹੀਂ ਪਸ਼ੂ ਗੱਡੇ ਲਿਆ ਸੀ ਦੋ ਸਾਡੇ ਤਾਜੇ ਪੁੱਤ ਅੱਛਾ ਜਦੋਂ ਆਪਣੇ ਹੁਣ ਤੁਸੀਂ ਇੱਥੋਂ ਆਪਣੇ ਪਿੰਡ ਜਾਂਦੇ ਇੰਡੀਆ ਦੇ ਪਾਸੇ ਉੱਥੇ ਦਾ ਮਾਹੌਲ ਦੇਖਦੇ ਹਾਂ ਇੰਡੀਆ ਆਪਣੇ ਪੰਜਾਬ 'ਚ ਹਾਂਜੀ ਉੱਥੇ ਦਾ ਮਾਹੌਲ ਇੰਡੀਆ ਦਾ ਵਧੀਆ ਹੈਗਾ ਜਿਹੜਾ ਪਾਕਿਸਤਾਨ ਦਾ ਮਾਹੌਲ ਵਧੀਆ ਉਹ ਹੋਰ ਉਸ ਵੇਲੇ ਹੁੰਦੀ ਬਿਜਲੀ ਬਿਜਲੀ ਸੀ ਨਹਿਰਾਂ ਬਹੁਤ ਚੰਗੀਆਂ ਬੜੇ ਬੜੀਆਂ ਗਈਆਂ ਪਿਆਰ ਲੋਕਾਂ ਦਾ ਕਹਿੰਦਾ ਹੁਣ ਦਾ ਪਿਆਰ ਤਾਂ ਬਹੁਤ ਸੌਖ ਹੋ ਉਹਨਾਂ ਦੀ ਗੱਲ ਤਾਂ ਹੁਣ ਹੈ ਕਿ ਨਹੀਂ ਹੁਣ ਉਹਨਾਂ ਨਹੀਂ ਜਿੰਨਾ ਅੱਗੇ ਦਾ ਪਿਆਰ ਹੁਣ ਲੋਕ ਪੜ੍ਹ ਲਿਖ ਗਏ ਆ ਉਹ ਆਜ਼ਾਦ ਹੋ ਗਏ ਅੱਗੇ ਨਾ ਕੁੜੀਆਂ ਮੁੰਡੇ ਅੱਗੇ ਸਾਡੀ ਕੁੜੀਆਂ ਨੂੰ ਕਿਤੇ ਰੁਪਈਆ ਦਿਓ ਭਵਨਦੀ ਪਹੁੰਚਾਲੀ ਵਿਆਹ ਹੋਵੇ ਤਾਂ ਉਹ ਬਗਲ ਬਗਲ ਹਿਲਦੇ ਨਹੀਂ ਸੀ ਅੱਛਾ ਹੁਣ ਤਾਂ ਕੁੜੀਆਂ ਮੁੰਡਿਆਂ ਦਾ ਆਪੋ ਆਪਣੇ ਖਿਆਲ ਬਦਲ ਗਏ ਇਸ ਕਰਕੇ ਅੰਕਲ ਜੀ ਸਾਨੂੰ ਬੜੀ ਖੁਸ਼ੀ ਹੋਈ ਵੀ ਤੁਹਾਡੇ ਦਿਲ ਦੀਆਂ ਗੱਲਾਂ ਸੁਣੀਆਂ ਹਾਂਜੀ ਜਦੋਂ ਤੁਹਾਡੀਆਂ ਕੋਈ ਵਿਚਾਰ ਕੋਈ ਸੁਣਦਾ ਆਣ ਕੇ ਪੁੱਛਦਾ 1947 ਦੀਆਂ ਗੱਲਾਂ ਤੁਹਾਨੂੰ ਬਚਪਨ ਯਾਦ ਆਉਂਦਾ ਬਹੁਤ ਬੀਬੇ ਲੋਕ ਸੀ ਸਾਡਾ ਪਿੰਡ ਦਾ ਚਿੱਕਾ ਸਾ ਜੀ ਬਾਹਰ ਚੋਂ ਅੱਛਾ ਉਹ ਇਹ ਜਿਹੇ ਚਿੱਕੇ ਵਾਲੇ ਬੰਦੇ ਸੀ ਬਹੁਤ ਸਿਆਣੇ ਸਾਡੇ ਪਿੰਡ ਦਾ ਕੋਈ ਬੰਦਾ ਇੱਦਾਂ ਨਹੀਂ ਵੀ ਲੜਾਈ ਹੋ ਕੇ ਮਰ ਗਿਆ ਜਾਂ ਫੜ ਛੱਡਿਆ ਜਾਂ ਕਿਸੇ ਦੀ ਕੋਈ ਕੁੜੀ ਕੱਢ ਲੈ ਗਿਆ ਫਲਾਈ ਉੱਤੇ ਬਹੁਤ ਪੜ੍ਹੇ ਹੋਏ ਲੋਕ ਸੀ ਸਾਡੇ ਸਿਆਣੇ ਲੋਕ ਸੀ ਹਾਂਜੀ ਹਾਂਜੀ ਬੰਤਾ ਸੂ ਉਹਦਾ ਚੇਤਾ ਆਇਆ ਬੜਾ ਸਾਰਾ ਮੰਜਾ ਹੁੰਦਾ ਸਾਈਂ ਦੀ ਸੂਈ ਦੇ 10-20 ਮਨ ਕੇ ਇਕੱਠੇ ਬਹਿੰਦੇ ਹੁੰਦੇ ਬੰਦੇ ਉੱਧਰ ਬੱਸ ਵਾਲੀ ਉਹ ਲੈਲਪੁਰ ਕੰਮ ਕਰਦੇ ਹੁੰਦੇ ਸੀ ਉਹਨੂੰ ਲੈ ਜਾਣਾ ਪਿਆ ਜਾਣਾ ਚਕਾਲਾ ਨੂੰ ਇੱਦਾਂ ਕੋਈ ਗੱਲ ਹੀ ਨਹੀਂ ਅਗੀ ਤਾਂ ਅਸੀਂ ਸਾਨੂੰ ਟਾਈਮ ਕੱਢਿਆ ਪੰਜਾਬੀ ਲੈ ਟੀਮ ਵਾਸਤੇ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਹਾਂਜੀ ਅਤੇ ਤੁਸੀਂ ਅੱਜ ਇੱਕ ਨਵੀਂ ਕਹਾਣੀ ਤੁਹਾਡੀ ਯਾਦਗਾਰ ਅਸੀਂ ਲੋਕਾਂ ਨੂੰ ਆਪਣੇ ਸੋਤਿਆਂ ਨੂੰ ਦਿਖਾਵਾਂਗੇ ਅਤੇ ਤੁਸੀਂ ਵੀ ਆਪਣੇ ਹੁਣ ਵੀ ਮੈਂ 32 ਸਾਲ ਹੋ ਗਏ ਜੀ ਇਸ ਜਗ੍ਹਾ 'ਤੇ ਆਏ ਨੂੰ ਹਾਂਜੀ ਬੜੇ ਲੋਕ ਪਿਆਰ ਕਰਦੇ ਕਦੀ ਨਹੀਂ ਮੈਨੂੰ ਕੋਈ ਕਿਸੇ ਨੂੰ ਮਾੜਾ ਕਿ ਮੈਂ ਪ੍ਰਧਾਨ ਵੀ ਰਿਹਾ ਬੁੜਿਆਂ ਦਾ ਅੱਛਾ ਮੇਰਾ ਪਿਆਰ ਸਾਰਿਆਂ ਨਾਲ ਇੱਕੋ ਜਿਹਾ ਥੈਂਕ ਯੂ ਅੰਕਲ ਜੀ ਤੁਹਾਡਾ ਬਹੁਤ ਬਹੁਤ ਥੈਂਕ ਯੂ